वाहेगुरु जी का खालसा, वाहेगुरु जी की फतेह। पदत पावन भगत वचन करुणा निदान प्रीतम सतगुरु पिता श्री गुरु ग्रंथ साहिब जीयां दी पावन हजूरी विच बड़े ही माण आदर नाल जुड़ बैठे हो। आओ संगत दीयां इन्हां घड़ियां नूं सफलियां बनाइए। सतगुरु जीयां दे पावन जीवन कथा विचों आप जी ने सरवण कीता, पहले पातशाह गुरु नानक साहिब जी महाराज भाई बाला ते मरदाना जी दे समेत एमनाबाद तो वापस राय भोए की तलवंडी पहुंचे ने। पिंड तो बाहर भाई बाला जी के पिता के नाम से बनिया कू चंद्र भान जी के कूह से बैठ गए पर घर ना गए। किसी मनुख ने डाल के सतगुरां के पिता जी को दस दिता, परिवार भजिया दौड़िया आया, बड़े आदर नाल प्यार नाल मिले, पर सतगुरां का भगवा लवास वेख के पिता जी को गुस्साया गया। अत क्रुद्ध तो होके जो सतगुरां को बोलन लगे ने, सतगुरां के चाचा लाल चंद जी अगे होए आखन लगे, कालू जी तुहाडा सुभाव बड़ा गर्म है, कठोर शब्द इस वेले ना बोलो, तुहाडी इस बोली करके सतगुर घर नहीं आउंदे। गुरु साहिब ते माता जी ने बड़ा विरोध किया, पोते आप जी दूर दूर रहिंदे, उह कदे घर फेरी नहीं पाउंदे। इन्हां सारे प्रसंगां नूं आप जी ने बड़े विस्तार सहित सरवण किया। आओ कुछ समां मर्पित व्यक्तियां नूं एकाग्र चित बनाईए, बख्शो प्यार दी असीस गज वज के आखो जी सतनाम श्री वाहे गुरु साहिब जी, सतनाम श्री वाहे गुरु साहिब जी। आनन उचर मदर बर बैना एक बार ले चलिए ऐना। भाई बाला की इस पावन कथा नूं बड़ी शिद्दत दे नाल सुना रहे ने। जदों सतगुरां दे पिता दी अपने पुत्र दा लवास वेख क्रोधित हो गए ना, उची उची बोलन लगे ने। उन्हां दे छोटे भरा लाल चंद आखन लगे, मेहता जी ऐस वेले लड़न दा भिड़न दा बोलन दा मौका नहीं है, जे वध घट बोलना भी है ते घर बह के भी बोलिया जा सकदा। अज वध तां गुरु नानक साहिब जी नूं आपां घर लैके जाणा है, घर तों दूर नहीं करना, क्योंकि सियाणे जाणदे आ कदों किस वक्त किहड़ी गल करनी चाहीदी है, इह इक समझ दा विशा है। हर वेले अपनी गल अगे रखनी, वधा चढ़ा के कह देनी उस गल के नतीजे कई बार होर ते कुछ होर हुंदे आ। पिता जी का सुभाव घरे भी ऐसा, पटवारखाने भी ऐसा, जिथे गुरु नानक साहिब जी सुल्तानपुर रहिंदे सी पुत्री दे घरे कल्याण चंद जांदे उठे भी उदे ही बोल जांदे आ। अज खूह ते आके भी लोकां सामने गुरु नानक साहिब जी नूं मंदे फिके बोल बोलदे, तू मेरे घर जम्मिया मैनूं मन जोगा नहीं छड्डेगा। इस करके लाल चंद जी कहते कठोर से फीके शब्द बंद कर। आप एको मां दे जाए हाँ, जे कली तेरी बेजती थोड़ा साड़ी भी दिलाई है। जे लोग कहते कल्याण चंद का पुत्र फकीर साध बन गया, उन्होंने घर की सोची नहीं, तेरी कले की बदनामी है, एक परिवार की इज्जत
इज्जत है, परिवार की गल है। सतगुरां दे पिता जी ने अक जिहा चबिया, ना चाहते हुए भरा छोटे की गल मन के चुप होना पिया। अस सुन कालू तूषण रहो कर विचार नह बच कछ कहियो। पिता कालू जी अपने भरा की गल मन के चुप हो गए। जे चुप होए मतलब ये तो नहीं भी अंदर शांत हो। लख बंदा जुबान तो चुप हो गए, अंदर तुकड़े तूफान उठ रहे हैं, छलां भरियां ने। मन चाहता एक बार घर आवे दी भुगत सवारा। इन दसा दे सही किवें अपने कुल नूं लाज लाई दी है। आ दो साथी नाल लई फिरदा बाला ते मर्दाना, इन्हां दा पिता मुदार कोई नहीं। अपने भरा की गल मन के महिता कल्याण चंद चुप ते हो गए। वक्त विचार दे कहिंदे कोई गल नहीं, अज मैनूं बोलना नहीं चाहीदा। लाल चंद जी समझाउंदे आ कहिंदे इहो जिहे वक्त ते सूझ समझ के बोली दा हुंदा है। उह पहिलां ही नहीं घर आउंदे। गुरु नानक साहिब ਕੀ ਕਹਿੰਦੇ ਸੀ ਭਾਈ ਬਾਲਾ ਜੀ ਨੂੰ? ਕਹਿੰਦੇ ਬਾਲਿਆ ਪਿੰਡਾਂ ਤੇ ਜਾਈਏ ਪਰ ਘਰੇ ਜਾਣ ਨੂੰ ਜੀ ਨਹੀਂ ਕਰਦਾ ਕਿਉਂਕਿ ਬਾਪੂ ਜੀ ਬੋਲਦੇ ਆ। ਅੱਜ ਵੀ ਜਿੰਨਾ ਜਿੰਨਾ ਘਰਾਂ ਵਿੱਚ ਕੋਈ ਰੁੱਖਾ ਬੋਲਣ ਵਾਲਾ ਹੁੰਦਾ ਨਾ, ਲੱਖ ਬੁਲਾਇਆ ਵੀ ਉਹਨਾਂ ਘਰਾਂ ਵਿੱਚ ਪੈਰ ਪਾਉਣ ਨੂੰ ਜੀ ਨਹੀਂ ਕਰਦਾ। ਜਿੱਥੇ ਕੋਈ ਪਿਆਰ ਦੀ ਬੋਲੀ ਨਹੀਂ, ਜਿੱਥੇ ਕੋਈ ਝੁੱਕੇ ਮਿਲਦਾ ਹੀ ਨਹੀਂ, ਉੱਥੇ ਜਾਣਾ ਕੀ ਕਰਨਾ ਹੈ। ਲਾਲ ਚੰਦ ਜੀ ਇਹੀ ਗੱਲ ਦੱਸਦੇ ਸੀ, ਕਹਿੰਦੇ ਸਤਿਗੁਰ ਦੇ ਪਹਿਲਾਂ ਘਰੇ ਆਉਣਾ ਪਸੰਦ ਨਹੀਂ ਕਰਦੇ। ਤੁਸੀਂ ਹੋਰ ਪੱਕਾ ਕਰੀ ਚੱਲੋ ਵੀ ਹੁਣ ਪਿੰਡ ਵੀ ਨਾ ਆਵਣ। ਲਾਲੋ ਢਿੱਗ ਹੈ ਬਚਨ ਉਹ ਬਾਛਾ, ਸੁਣ ਨਾਨਕ ਮੈਂ ਤੁਮਰੋ ਚਾਚਾ। ਸਤਿਗੁਰਾਂ ਦੇ ਚਾਚਾ ਲਾਲੂ ਜੀ ਚੱਲ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਏ, ਹੱਥ ਜੋੜ ਕੇ ਕਹਿੰਦੇ ਪੁੱਤਰ ਮੈਂ ਤੇਰਾ ਚਾਚਾ ਲੱਗਦਾ। ਦੱਸ ਰਹੇ ਅੱਜ ਕਿਉਂ? ਕਿਉਂਕਿ ਗੁਰੂ ਸਾਹਿਬ ਲਈ ਅੱਜ ਕੋਈ ਰਿਸ਼ਤਾ ਮਾਇਨੇ ਨਹੀਂ ਰੱਖਦਾ। ਰਿਸ਼ਤੇ ਕਹਿੰਦੇ ਆ ਖੂਨ ਦੇ, ਕਿਹੜੇ ਰਿਸ਼ਤੇ ਆ? ਖੂਨ ਦੇ ਰਿਸ਼ਤੇ ਤੇ ਇੱਥੇ ਖੂਨ ਕਰਦੇ ਵੇਖੋਗੇ, ਰਿਸ਼ਤੇ ਹੁੰਦੇ ਦਿਲਾਂ ਦੇ। ਬੜੇ ਲੋਕ ਐਸੇ ਬੈਠੇ ਬਾਰਡਰਾਂ ਪਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਦਿਲ ਮਿਲੇ ਹੈ ਸਾਰੀ ਜ਼ਿੰਦਗੀ ਆਪਣੇ। ਬੜੇ ਉਹ ਵੀ ਨੇ ਭਰਾ ਦੇ ਨਾਲ ਭਰਾ ਰਹਿੰਦਾ, ਕੰਧ ਸਾਂਝੀ ਹੈ, ਪਰ ਬੋਲਬਾਣੀ ਵੀ ਹੈ ਨਹੀਂ, ਤੇ ਆਉਣ ਜਾਣ ਵੀ ਹੈ ਨਹੀਂ, ਤੇ ਕੀ ਕਰੋਗੇ ਖੂਨ ਦੇ ਰਿਸ਼ਤੇ? ਸਿੱਖੀ ਤੇ ਗੁਰੂ ਦਾ ਰਿਸ਼ਤਾ ਕਿਹੜਾ ਖੂਨ ਦਾ? ਪ੍ਰੇਮ ਦਾ ਰਿਸ਼ਤਾ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਵਾਲੇ ਦਾ ਰਿਸ਼ਤਾ ਕਿਹੜਾ ਖੂਨ ਨਾਲ ਜੋੜਾਂਗੇ ਜੀ? ਉਹ ਪਿਤਾ ਦੇ ਸਾਡੇ ਅਸੀਂ ਬਹੁਤ ਹਾਂ ਉਹਨਾਂ। ਇੱਕ ਹੁੰਦੀ ਹੈ ਬਿੰਦੀ ਵੰਸ਼, ਇੱਕ ਹੁੰਦੀ ਹੈ ਨਾਦੀ ਵੰਸ਼। ਖਾਲਸਾ ਗੁਰੂ ਦਾ ਨਾਦੀ ਪੁੱਤਰ ਹੈ। ਬਿੰਦੀ ਵੰਸ਼ ਇਹ ਹੁੰਦੀ ਜੋ ਖੂਨ ਤੋਂ ਹੁੰਦੀ, ਪਰ ਨਾਦੀ ਵੰਸ਼ ਵੱਡੀ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਆਖਣ ਲੱਗੇ ਪੁੱਤਰ ਮੈਂ ਤੇਰਾ ਚਾਚਾ ਲੱਗਦਾ ਹਾਂ, ਭਾਵ ਤੇਰੇ ਪਿਤਾ ਦਾ ਮੈਂ ਛੋਟਾ ਭਰਾ ਹਾਂ। ਅੰਤਰ ਤਨਕ ਤੋਰ ਮਮ ਬੈਸ, ਮੈਂ ਹੂੰ ਤੁਮਰੇ ਤਾਂਤੇ ਜਿਸ। ਕੀ ਸਤਿਗੁਰ ਨਹੀਂ ਜਾਣਦੇ ਲਾਲੂ ਜੀ ਕੌਣ ਨੇ? ਜਾਣਦੇ ਆ ਕਿ ਸਿਆਣਿਆਂ ਦੇ ਗੱਲ ਕਰਨ ਦਾ ਇੱਕ ਤਕਾਜ਼ਾ ਹੁੰਦਾ। ਪੁੱਤ ਤੇਰੇ ਪਿਤਾ ਤੇ ਮੇਰੇ ਵਿੱਚ ਕੋਈ ਉਮਰ ਦਾ ਬਹੁਤਾ ਫਰਕ ਨਹੀਂ ਹੈ, 5-4 ਵਰਿਆਂ ਦਾ ਫਰਕ ਹੁਣ ਬਹੁਤ ਜ਼ਿਆਦਾ ਨਹੀਂ ਹੈ। ਇਸ ਕਰਕੇ ਮੈਂ ਵੀ ਤੇਰੇ ਪਿਤਾ ਸਮਾਨ ਹਾਂ। ਗੁਰੂ ਨਾਨਕ ਸਾਹਿਬ ਵਾਲੇ ਨੇ ਚਾਚਾ ਜੀ ਦੇ ਬਚਨਾਂ ਨੂੰ ਸੁਣਿਆ, ਸਿਰਫ ਸੀਸ ਹਿਲਾਇਆ, ਬੋਲ ਕੇ ਹਾਮੀ ਭਰੀ ਨਾ। ਜਬ ਵਿਦੇਸ਼ ਉੱਠ ਕਰ ਚਲੇ, ਯੁਧਨ ਕਰਤ ਤਬ ਮਾਤ, ਸੁਤ ਕੋ ਬਿਰਹਿ ਵਿਚਾਰ ਕੈ, ਬਿਲਪਤ ਬਾਸਰ ਰਾਤ। ਸਤਿਗੁਰਾਂ ਦੇ ਪਾਸ ਚਾਚਾ ਲਾਲੂ ਜੀ ਮੰਜੀ ਤੇ ਬੈਠੇ ਆ, ਕਹਿੰਦੇ ਪੁੱਤ ਮੇਰੇ ਆ ਗੱਲ ਸੁਣ, ਜਦ ਤੂੰ ਵਿਦੇਸ਼ ਗਏ ਭਾਵ ਕੀ ਬੁਲਾਵਾ, ਬਿਨਾਂ ਦੱਸੇ ਚਲੇ ਗਏ ਹੋ, ਘਰੇ ਕਿਹਨੂੰ ਪਤਾ ਸੀ ਸਤਿਗੁਰਾਂ ਜਾਣਾ ਹੈ? ਤੇਰੀ ਮਾਤਾ ਪਿਲਕ ਪਿਲਕ ਕੇ ਤਬਲੀ ਹੋ ਗਈ। ਪੁੱਤਰ ਤੇਰੀ ਮਾਂ ਤੇਰੇ ਵਿਯੋਗ ਵਿੱਚ, ਤੇਰੇ ਵਿਛੋੜੇ ਵਿੱਚ ਹਰ ਵੇਲੇ ਤੇਰੀਆਂ ਰਾਹਾਂ ਤੱਕਦੀ ਸੀ, ਤੈਨੂੰ ਕੀ ਸਾਰਾ? ਕਦੇ ਪੁੱਛ ਤੇ ਸਹੀ ਆਪਣੀ ਮਾਂ ਨੂੰ, ਉਹਨੇ ਵਿਚਾਰੀ ਨੇ ਸਮਾਂ ਕਿਵੇਂ ਬਤੀਤ ਤੇਰੇ ਬਿਨਾਂ ਕੀਤਾ ਹੋਣਾ, ਜਿਸ ਮਾਂ ਨੂੰ ਕਿ ਨਹੀਂ ਪਤਾ ਪੁੱਤ ਮੇਰੇ ਨੇ ਕੱਲ੍ਹ ਕਿਹੜੇ ਦਿਨ ਆਉਣਾ ਵੀ ਹੈ ਜਾਂ ਨਹੀਂ।
ठीक ही कोई नहीं। देखो गल गल करन दा तरीका है, यही गल सतगुरां दे पिता कर जांदे आ, उही गल चाचा जी कर रहे आ, फर्क किहना जा रहा है। बोलण बोलण दा स्टाइल है, तरीका है। तुसी एक गल अपने मुंह तों किसे नूं आखो नहीं फर्क पैंदा, उही गल कोई होर सियाणा बंदा अपनी जबानों करदा ते उह गल अपना इंप्रैशन छड के जांदी, प्रभाव छड के जांदी है, बंदा इंस्पायर हुंदा सुन के। क्योंकि तरीका है, एक ढंग है। जो लाल चंद जी ने बड़े आदर नाल, बड़े प्यार नाल, बड़ी समझदारी नाल आखिया ना, पुत माता वाल वेख तेरा किन्ना फिकर करदी है। सो पई कालो तुम है कोवा को चारे, चेत न कर चित देहो विसारे। चाचा जी गल करदे ने सांझी, ते जे श्री ताज वाला होवे ते ओ गल करू जा तुम पेपर खेला रहे, कहते पुत मां वाल वेख, मां किवें बिलकदी तेरे प्रेम दे विच, किवें तैनू हर वेले चेते करदी है, की होया तेरे पिता कौड़े सुभा दे आ। अदर उहनां दा वी करदे आ वी वड्डे भरा ने, मैनू पता है तुहाडे पिता कौड़ा बोल जांदे आ, कल्ला तुहानू ही थोड़ा बोलदे आ, लै मैं उम्र दे दो तीन वरे छोटा आ, मैनू वी बोलदे ने, ओह थोड़ी देर गर्म हुंदे आ फिर ठंडे हो जांदे। पुत मापिया का गुस्सा नहीं करीदा, यह सियानी गल, मापे लख मार लख झिड़कण, मां बाप का भी गुस्सा होता है। गुरु साहब के सन्मुख चाचा जी ये गल करते हैं, पुत कोई गल नहीं, जे पिता झिड़कता भी है, पिता माड़े कोल बोल भी दिता है, तुहाडे प्यार च बोलना। एक प्यो है जिहड़ा अपने पुत नूं झिड़कता, सिर्फ इसलिए झिड़कता भी मैथों वध तरक्की करे, मेरे तो चार कदम अगे चले। दुनिया तो नहीं रही ना, जे दुनिया तुहाडे नाल लड़ूगी, जमाना सिर्फ तुहाडे नाल लड़ेगा नीचा विखाउण वास्ते, भी मैं बहुत सियाणा ते तू बेवकूफ है, मेरे वर्गा ईमानदार, मेरे वर्गा वफादार कोई नहीं, ते तेरे वर्गा धोखेबाज कोई नहीं, ते संसार दसदा ना। पर एक पिता है बच्चिया के उबर वेख भी उन्हां नूं कहिंदा चल है ते मेरे ही ने। चाचा जी कहन लगे पुत बेशक तेरे पिता गुस्सा करते हैं, तेनू प्रेम भी बहुत करते हैं, तेनू चेते कर करके ये वीरो पैदे ने। निज जननी दिस देख दया कर, गवण होने बदेश रहो निज कर। चलो मनिया तुहानू अपने पिता का सुभाव चंगा नहीं लगेगा, पर मैं तुहाडे अगे बेनती करदा निम्रता दे नाल, अपनी माता जी वाल वेखो, हुण नाम देश जायो, बड़ा होया जा आयो, मां तो पुत दा विछोड़ा वियोग नहीं चलिया जाना, पुत हुण नहीं जाना, घरे चलो तुसी। चाचा लाल चंद जी लालू जी बड़े आदर नाल, बड़े प्यार, वेखो हुण फर्क किन्ना है। बापू कहिंदा चल घरे, तू तैनूं मैं दसदा, तू मेरा घर उजाड़ता, ते चाचा जी कहते पुत घर तुहाडा है, तुहाडे बिना घर सुन्ना पे है, कौन संभालेगा, मापे तुहाडे बिना अधूरे, तुसीं घर छड्ड के चले गए, मापिया की जिंदगी कहदी है, हुण तुसीं आप दसो जी किहदी गल मन्नण वाली है ते किहदी बोलण वाली है, बोली बोली दा फर्क। मैं कल भी बेनती की थी, मेरे वर्ग आखी जाए भी मेरी तो जबान कौड़ी आ जी, दिल बड़ा मिठा, दिल किहने देखिया तेरा, किहड़ा तेनूं खिची फिरू एम आर आई करवाउण वास्ते, भी हुण तेरी सर्जरी करके वेखणी है, तों बाद तेरा दिल किन्ना के चंगा है। बंदे की जबान दसदी है ओह करदा की होया, आखो सतनाम जुबान ही सब कुछ है, जुबान ही रहना है, अगे जुबान देंदे सी ना भी आ रिश्ता पक्का, जुबान है, हुण जुबान नहीं देंदे, हुण रिश्तिया च असनाम देंदे आ। हर कहिंदा है असनाम दे के भी मुकर जांदे आ, कहिंदे साइन मैं नहीं कीते, मैथों पराए गए आ, कहिंदे बड़ी हुंदी आ। गुरु नानक साहिब जी दे चाचा जी कहिंदे पुत फिर की होया, अपनिया विच वाद घाट हुंदी रहिंदी आ, कदे पुत बोल जांदा, कदे पिता बोल जांदा, होया की है, घर तुहाडा है, अपना घर संभालो। मन सनेह मेह मगन रहे नित, गयो वदेश पुतो मुझे एक सुत। मां भी कहिंदी रहिंदी मेरा एक पुत, ओह भी विदेश तुर गया, कहिंदियां अगे ना
ਜਿਨ੍ਹਾਂ ਦੇ ਘਰ ਪੰਜ ਪੰਜ ਪੁੱਤ ਹੁੰਦੇ ਸੀ ਉਹ ਮਾਂ ਕਹਿੰਦੀ ਸੀ ਇੱਕ ਪੁੱਤ ਵਿਦੇਸ਼ ਤੁਰ ਜੂ ਤੇ ਕੀ ਹੋਇਆ ਹੁਣ ਤੇ ਲਾਲਚ ਦੀ ਕੀਮਤ ਹਾਂ ਇੰਨੀ ਹੈ ਪੁੱਤ ਇੱਕ ਵੀ ਹੋਵੇ ਨਾ ਮਾਪੇ ਕਹਿੰਦੇ ਡਾਲਰ ਇਕੱਠੇ ਕਰ ਲਿਆ ਖੋ ਸਤਨਾਮ ਰਹਿ ਜਾਂਗੇ ਤੇਰੇ ਬਿਨਾਂ ਪਰ ਤੂੰ ਕੁਛ ਵੱਧ ਲੈ ਕੇ ਆਈ ਚੰਗੀਆਂ ਚੀਜ਼ਾਂ ਵਿਖਾਈ ਪਰ ਅੱਜ ਸਮਾਜ ਕਿੱਥੇ ਖੜੇ ਹੈ ਜੋ ਤਾਣਾ ਬਣਾ ਪੰਜਾਬ ਦਾ ਦਿਸਦਾ ਰੋਜ਼ ਅੱਗੇ ਤੇ ਸਾਡੀ ਬੇਇੱਜ਼ਤੀ ਪੰਜਾਬ ਪੱਧਰ ਤੇ ਹੁੰਦੀ ਸੀ ਪੰਜਾਬੀਆਂ ਦੀ ਤੇ ਤੁਹਾਨੂੰ ਪਤਾ ਹੈ ਕਿਉਂਕਿ ਆਪਾਂ ਨੂੰ ਜੜੀ ਲੱਤੀ ਜਦ ਥੋੜਾ ਫਰਕ ਹੁੰਦਾ ਹੈ ਹੁਣ ਸਾਡੀ ਹੁੰਦੀ ਇੰਟਰਨੈਸ਼ਨਲ ਪੱਧਰ ਤੇ ਰੋਜ਼ ਕੈਨੇਡਾ ਤੋਂ ਕੋਈ ਨਾ ਕੋਈ ਪ੍ਰਿੰਟ ਆਊਟ ਨਿਕਲਦਾ ਹੈ ਅੱਜ ਫਲਾਣੇ ਨੇ ਚਿੱਟਾ ਵੇਚ ਤਾਂ ਅੱਜ ਫਲਾਣਾ ਫੜਿਆ ਗਿਆ ਆਹ ਕੀਤਾ ਗਿਆ ਫਲਾਣੇ ਦੀ ਲੜਕੀ ਨੇ ਉਹ ਕਰਤਾ ਫਲਾਣੇ ਦੇ ਪੁੱਤ ਨੇ ਆਹ ਕਰਤਾ ਕਿੱਡਾ ਮਾਣ ਜਿਹਾ ਮਹਿਸੂਸ ਹੁੰਦਾ ਵੀ ਅਸੀਂ ਪੰਜਾਬੀ ਹੁੰਦੇ ਹਾਂ ਆਖੋ ਸਤਨਾਮ ਭਾਈਚਾਰਾ ਕਿੱਥੇ ਖੜੇ ਹਾਂ ਗੁਰੂ ਨਾਨਕ ਸਾਹਿਬ ਦੀ ਕੌਮ ਜਿਹਨੂੰ ਵੇਖ ਦੁਨੀਆ ਸਜਦੇ ਕਰਦੀ ਆ ਨਮਸ਼ਕਾਰਾਂ ਕਰਦੀ ਆ ਅੱਜ ਉਹਨਾਂ ਨੇ ਆਪਣੀ ਕੀਤੀ ਕਰਾਈ ਬੂਝ ਪਾਤੀ ਲੋਕੀ ਕਦੇ ਕਹਿੰਦੇ ਸੀ ਇਹ ਲੰਗਰ ਲਾਉਂਦੇ ਸਰਦਾਰ ਹੁੰਦੇ ਆ ਅਗਲੇ ਕਹਿੰਦੇ ਯਾਰ ਇਹ ਚਿੱਟੀਆਂ ਦਾੜੀਆਂ ਵਾਲੇ ਹੁਣ ਚਿੱਟਾ ਵੀ ਵੇਚੀ ਜਾਂਦੇ ਆ ਕੋਈ ਨਾ ਕੋਈ ਰੋਕਦਾ ਹੀ ਨਹੀਂ ਹੈ ਕਿੱਥੇ ਜਾ ਰਹੇ ਅੱਜ ਸਾਨੂੰ ਇੱਜ਼ਤਾਂ ਦਾ ਨਹੀਂ ਪਤਾ ਸਿਰਫ ਸਾਨੂੰ ਮਾਇਆ ਦੇ ਸੀ ਰਿਸ਼ਤੇ ਰੁਸ਼ਤੇ ਕਿਹੜੇ ਆ ਪਰ ਉਸ ਵੇਲੇ ਚਾਚਾ ਜੀ ਕਹਿੰਦੇ ਪੁੱਤ ਤੇਰਾ ਜਾਣਾ ਬਣਦਾ ਨਹੀਂ ਹੈ ਤੂੰ ਕੱਲਾ ਕੱਲਾ ਪੁੱਤ ਹੈ ਘਰ ਛੱਡ ਕੇ ਕਿਉਂ ਚੱਲਿਆ ਕਿ ਤੇ ਦੋ ਪੁੱਤ ਹੁੰਦੇ ਸੀ ਕਹਿੰਦੇ ਕੋਈ ਨਹੀਂ ਇੱਕ ਸਾਧਾ ਨਾਲ ਰਲਾ ਤਾ ਪੁੱਤ ਤੂੰ ਰਹਿ ਬਾਬਿਆਂ ਕੋਲੇ ਸੇਵਾ ਕਰਿਆ ਕਰ ਦੂਜਾ ਘਰ ਸਵਾਰ ਲੂਗਾ ਪਰ ਪੁੱਤਰ ਤੂੰ ਤੇ ਕੱਲਾ ਹੀ ਹੈ ਤੇਰਾ ਤੇ ਭਰਾ ਵੀ ਕੋਈ ਹੋਰ ਨਹੀਂ ਤੇਰੇ ਬਿਨਾਂ ਘਰ ਤੇ ਜਿਹੜਾ ਸੁੰਨਾ ਸੁੰਨਾ ਜਾਪਦਾ ਹੈ ਤੂੰ ਅੱਜ ਦੇਸ਼ ਵਿਦੇਸ਼ ਤੁਰੇ ਭੁੱਖਾ ਪਿਆਸਾ ਤੁਰਿਆ ਫਿਰਦਾ ਮਾਂ ਦੇ ਅੰਦਰ ਰੋਟੀ ਲੰਘਦੀ ਹੈ ਜਿਸ ਮਾਂ ਨੂੰ ਪਤਾ ਮੇਰਾ ਪੁੱਤ ਮੈਨੂੰ ਦੱਸੇ ਬਿਨਾਂ ਦੂਰ ਦੇਸ਼ ਵਿਦੇਸ਼ ਬੈਠਾ ਰੋਟੀ ਖਾਧੀ ਹੈ ਕਿ ਨਹੀਂ ਪਾਣੀ ਪੀਤਾ ਕਿ ਨਹੀਂ ਪੀਤਾ ਰਿਸ਼ਤੇਦਾਰ ਤੇ ਪੁੱਛਦੇ ਆ ਵਿਦੇਸ਼ਾਂ ਵਿੱਚ ਬੈਠੇ ਡਾਲਰ ਕਿੰਨੇ ਕੁ ਕਮਾ ਲੈਂਦੇ ਆਈਫੋਨ ਕਦ ਤੱਕ ਭੇਜੇਗਾ ਇੱਕ ਮਾਈ ਹੈ ਜਿਹੜੀ ਫੋਨ ਕਰਕੇ ਪੁੱਛਦੀ ਪੁੱਤ ਰੋਟੀ ਖਾਧੀ ਹੈ ਕਿ ਨਹੀਂ ਚਾਹ ਪੀਤੀ ਹੈ ਕਿ ਨਹੀਂ ਆਂਦਰਾ ਪਰ ਪੁੱਤ ਤੇਰੀ ਤੇ ਮਾਤਾ ਨੂੰ ਪਤਾ ਹੀ ਨਹੀਂ ਲੱਗਦਾ ਤੂੰ ਭੁੱਖਾ ਹੀ ਪਿਆਸਾ ਸੁੱਤਾ ਜਾਂ ਨਹੀਂ ਸੁੱਤਾ ਕਿੱਥੇ ਰਹਿਣਾ ਕਿੱਥੇ ਨਹੀਂ ਰਹਿਣਾ ਏ ਇਸ ਲਈ ਨਾਨਕ ਜੀ ਸਾਡੀ ਤੇ ਹੱਥ ਜੋੜ ਤਰਲਾ ਕਰਕੇ ਬੇਨਤੀ ਹੈ ਘਰ ਬਾਰ ਤਿਆਗੋ ਨਾ ਸ਼ਰਤੇ ਕਰਤ ਬਿਲਾ ਬਿਕਲਪਾ ਸੁਤ ਬਿਰਹਾ ਤੇ ਤਨ ਪਰ ਤਾਪਾ ਉਧਰ ਸਾਹਮਣੇ ਮਾਤਾ ਤ੍ਰਿਪਤਾ ਜੀ ਖੜੇ ਹੰਝੂ ਭਰ ਭਰ ਰੋਂਦੇ ਆਪਣੇ ਪੁੱਤ ਵੱਲ ਵੇਖ ਮਾਂ ਉਹ ਨਹੀਂ ਕਰਦੀ ਪੁੱਤ ਦਾ ਮਾਂ ਪ੍ਰੇਮ ਕਰਦੀ ਆ ਫਿਕਰ ਇਸ ਗੱਲ ਦਾ ਮੇਰਾ ਪੁੱਤ ਸਾਰੀ ਸਾਰੀ ਰਾਤ ਸਾਰਾ ਸਾਰਾ ਦਿਨ ਕਈ ਕਈ ਦਿਨ ਭੁੱਖੇ ਰਹਿੰਦਾ ਮੰਨਿਆ ਰੱਬ ਦੀ ਭਗਤੀ ਕਰਦਾ ਗੁਨਾਹ ਕੋਈ ਨਹੀਂ ਪਰ ਸਿਹਤ ਦਾ ਧਿਆਨ ਤੇ ਰੱਖੇ ਨਾ ਚਾਚਾ ਜੀ ਕਹਿੰਦੇ ਵੇਖ ਆਪਣੇ ਮਾਂ ਕਿਵੇਂ ਰੋ ਰਹੀ ਹੈ ਕਿਵੇਂ ਤੜਫ ਰਹੀ ਹੈ ਪੁੱਤਰਾ ਅੱਗੇ ਤੇਰਾ ਫੈਸਲਾ ਹੈ ਘਰ ਰਹਿੰਦੇ ਚਾ ਪ੍ਰਦੇਸ਼ਾਂ ਵਿੱਚ ਘੁੰਮਣਾ ਏ ਸੁਨਤ ਸਰੋਤ ਸਦਨ ਤੇ ਧਾਈ ਬਦਨ ਬੇਲੋਕਣ ਹਿਤ ਦ੍ਰੁਤ ਆਈ ਸਤਿਗੁਰ ਨਜ਼ਰ ਭਰ ਕੇ ਮਾਤਾ ਦੀ ਵੱਲ ਵੇਖਿਆ ਫਿਰ ਸਿਰ ਦੀ ਮਾਤ ਜਵਾਬ ਨਹੀਂ ਹੈ ਦਿੱਤਾ ਹੀ ਨਹੀਂ ਜਵਾਬ ਤੇ ਚਾਚਾ ਜੀ ਕਹਿੰਦੇ ਪੁੱਤ ਅਸੀਂ ਤੇ ਇਹਨਾਂ ਨੂੰ ਦੱਸਿਆ ਵੀ ਨਹੀਂ ਤੁਸੀਂ ਆਏ ਹੋ ਸਿਰਫ ਸਾਡੀ ਆਵਾਜ਼ ਸੁਣ ਕੇ ਨੰਗੇ ਪੈਰ ਮਾਤਾ ਤ੍ਰਿਪਤਾ ਭੱਜੀ ਆਈ ਮੇਰਾ ਪੁੱਤ ਆ ਗਿਆ ਮੈਂ ਵੇਖਦੇ ਰਹਾਂ ਪੁੱਤ ਸਾਡੇ ਤੋਂ ਪਹਿਲਾਂ ਤੇਰੀ ਮਾਂ ਆ ਗਈ ਇਹਨਾਂ ਦੇ ਦੱਸਦੇ ਕਰ ਲੈ ਕਿਤੇ ਮਾਂ ਦੇ ਸਾਹਮਣੇ ਬੈਠਿਆ ਤੇ ਕਰ ਮਾਂ ਨੂੰ ਪਤਾ ਮੇਰੀ ਜ਼ਿੰਦਗੀ ਕਦ ਮੁੱਕ ਜਾਣੀ ਪਰ ਮੈਂ ਆਪਣੇ ਪੁੱਤ ਨੂੰ ਕਦੇ ਦੂਰ ਨਹੀਂ ਜਾਣ ਦੇਣਾ ਕੀ ਲੈਣਾ ਵਿਦੇਸ਼ਾਂ ਤੋਂ ਰਿਸ਼ਤੇ ਤੇ ਪਰਿਵਾਰ ਦਾ ਸਾਥ ਕਿਹੜਾ ਵਾਰ ਵਾਰ ਮਿਲਦਾ ਹੈ ਪੁੱਤ ਤੂੰ ਘਰ ਛੱਡੀ ਫਿਰਦਾ ਹੈ ਆ ਭਾਈ ਬਾਲਾ ਤੇ ਭਾਈ ਮਰਦਾਨਾ ਤੇਰੇ ਦੋ ਸਾਥੀ ਇਹ ਵੀ ਕਰਦੇ ਆ ਕੀ ਫਿਰਦੇ ਨੇ ਵੱਡੋ ਭਰਾ ਤਹੋ ਪਿਤ ਸਮਝਾਨੋ ਸਨਮੁਖ ਨਹਿ ਕਬ ਬਚਨ ਬਖਾਨੋ ਵੇਖ ਪੁੱਤ ਮੈਂ ਤੇਰੇ ਪਿਤਾ ਦਾ ਛੋਟਾ ਭਰਾ ਆ ਤੇ ਉਹ ਮੇਰੇ ਵੱਡੇ ਭਰਾ ਨੇ ਜਦ ਮੈਂ ਆਪਣੇ ਵੱਡੇ ਭਰਾ ਅੱਗੇ ਨਹੀਂ ਕਦੇ ਬੋਲਿਆ ਮੈਨੂੰ ਕਲਿਆਣ ਚੰਦ ਝਿੜਕ ਦਿੰਦੇ ਆ ਵੱਧ ਘੱਟ ਬੋਲ ਦਿੰਦੇ ਆ ਮੈਂ ਹਮੇਸ਼ਾ ਇੱਜ਼ਤ ਕੀਤੀ ਆ ਪਿਤਾ ਸਮਾਨ ਜਾਣੇ ਆ ਪੁੱਤ ਤੁਹਾਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਪਿਤਾ ਦਾ ਕੀ ਬੋਲਦਾ ਰਹਿੰਦਾ ਮਾਪੇ ਤੜਪਦੇ ਆ ਕਈ ਵਾਰ ਸਾਨੂੰ ਲੱਗਦਾ ਸਾਡੇ ਮਾਪੇ ਵੱਧ ਬੋਲਦੇ ਆ ਲੋੜ ਮੁਤਾਬਕ ਇਹ ਨਹੀਂ ਚੱਲਦੇ ਮੇਰੇ ਮਿੱਤਰਾਂ ਦੋਸਤਾਂ ਦੇ ਸਾਹਮਣੇ ਸਾਡੀ ਬੇਇੱਜ਼ਤੀ ਕਰਦੇ ਆ ਪਰ ਸਾਨੂੰ ਕੀ ਪਤਾ ਉਹ ਮਰਦੇ ਵੀ ਤੇ ਸਾਡੇ ਲਈ ਨੇ ਆਖੋ ਸਤਨਾਮ ਤੜਪਦੇ ਵੀ ਤੇ ਸਾਡੇ ਲਈ ਚਾਚਾ ਜੀ ਨੇ ਐਡਾ ਪ੍ਰਭਾਵ ਪਾਤਾ ਭਾਈ ਬਾਲਾ ਮਰਦਾਨਾ ਜੀ ਦੇ ਸਾਹਮਣੇ ਵੀ ਇਹ ਇਤਨਾ ਮੋਹ ਦੀਆਂ ਜਨੀਰਾਂ ਸੀ ਵੀ ਹੁਣ ਤੁਸੀਂ ਜਾ ਨਹੀਂ ਸਕਦੇ
ਮੈਂ ਕਹਿੰਦਾ ਇੰਨੀਆਂ ਗੱਲਾਂ ਦੇ ਸਮੇਂ ਕਿਸੇ ਬੰਦੇ ਨੂੰ ਕਹੀਆਂ ਹੋਣੋ, ਕਹਿੰਦਾ ਜੀ ਬਸ ਬਸ ਮੈਨੂੰ ਮਾਫ ਕਰਿਓ, ਮੈਂ ਨਹੀਂ ਕਹਿੰਦਾ ਮੇਰੇ, ਮੈਂ ਨਹੀਂ ਛੱਡ ਸਕਦਾ ਆਪਣੀ ਮਾਂ, ਮੈਨੂੰ ਨਹੀਂ ਛੱਡਿਆ ਕਿਸੇ ਨਾ ਕਿਸੇ ਹੋ ਜਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਸੁਣ ਵੀ ਰਹੇ ਆ, ਅੱਗੇ ਇਸ ਲਈ ਨਹੀਂ ਬੋਲਦੇ ਕਿਉਂਕਿ ਸਤਿਕਾਰ ਕਰਦੇ ਆ, ਰੁਤਬਾ ਰੱਖਦੇ ਆ ਚਾਚਾ ਜੀ ਦਾ। ਦੋ ਚਾਚਾ ਜੀ ਨੇ ਲਾਲ ਚੰਦ ਜੀ, ਜਿਨ੍ਹਾਂ ਨੇ ਪਿਤਾ ਤੋਂ ਵੱਧ ਕੇ ਪ੍ਰੇਮ ਗੁਰੂ ਨਾਨਕ ਸਾਹਿਬ ਨਾਲ ਕੀਤਾ ਹਮੇਸ਼ਾ, ਸਤਿਗੁਰਾਂ ਦੇ ਚਾਰ ਮੁੰਡੇ ਕੀਤੇ। ਕਈ ਵਾਰ ਪਿਤਾ ਜਿੱਦ ਕਰਦੇ ਸੀ ਨੂੰ ਆਹ ਵੀ ਦੇਣਾ, ਇਹ ਭਾਂਡੇ ਸੁੱਟ ਆਉਂਦਾ ਹੈ, ਕਹਿੰਦੇ ਨਹੀਂ ਨਾ ਵੀ ਹੋ। ਜਦੋਂ ਕਿਤੇ ਪਿਤਾ ਮਾਰਨ ਆਉਂਦਾ ਸੀ, ਚਾਚਾ ਲਾਲੂ ਜੀ ਅੱਗੇ ਹੋ ਜਾਂਦੇ ਸੀ, ਕਹਿੰਦੇ ਮੇਰੇ ਮਾਰ ਲਾ ਭਰਾਵਾ ਇਹਦੇ ਨਾਲ। ਅੱਜ ਉਹ ਚਾਚਾ ਜੀ ਦੇ ਬਚਨਾਂ ਨੂੰ ਸਤਿਗੁਰ ਐਨ ਸ਼ਾਂਤੀ ਨਾਲ ਸੁਣਦੇ। ਇਹ ਕੀ ਸਰਦਾਰ ਹੈ, ਕਿਸੇ ਦੀ ਗੱਲ ਸੁਣ ਲੈਣੀ, ਕਿਸੇ ਦੇ ਬੋਲਾਂ ਨੂੰ ਸੁਣ ਲੈਣਾ, ਉਹ ਕੀ ਹੁੰਦਾ, ਅਗਲੇ ਦਾ ਭਾਰ ਹਲਕਾ ਹੁੰਦਾ, ਇੱਕ ਰੁਤਬਾ ਹੁੰਦਾ ਹੈ, ਇੱਕ ਰਿਸਪੈਕਟ ਹੁੰਦੀ ਹੈ। ਗੁਰੂ ਸਾਹਿਬ ਬੜੇ ਆਦਰ ਨਾਲ ਬਚਨ ਸੁਣਦੇ ਰਹੇ, ਸੁਣਦੇ ਰਹੇ, ਸੁਣਦੇ ਰਹੇ। ਪਿਤਾ ਕਹਿੰਦਾ ਫਿਰ ਬੋਲਿਆ ਬਾਪੂ, ਕਹਿੰਦਾ ਲਾਲ ਚੰਦ, ਲਾਲੂ ਤੈਨੂੰ ਕਿੰਨੀ ਵਾਰੀ ਦੱਸਿਆ ਵੀ ਇਹਨੂੰ ਫਰਕ ਨਹੀਂ ਪੈਂਦਾ, ਇਹ ਢੀਠ ਹੈ, ਇਹ ਕਿਸੇ ਦੀ ਨਹੀਂ ਮੰਨਦਾ, ਜਿਹੜਾ ਪਿਓ ਦੀ ਨਹੀਂ ਮੰਨਦਾ ਤੇਰੀ ਕਿੱਥੋਂ ਮੰਨੂਗਾ। ਨਿਰਜਨ ਖੇਤ ਚਲਿਐ ਅਬੈ, ਰਹੋ ਨਾ ਜਾਓ ਵਿਦੇਸ਼, ਮਾਤ ਪਿਤਾ ਸੁਖ ਦੀਜੀਏ, ਦੂਰ ਕਰਿਓ ਇਹ ਬੇਸ। ਪਿਤਾ ਜੀ ਤੇ ਆਪਣੇ ਸੁਭਾਅ ਦੇ ਮੁਤਾਬਕ ਰੋਕਿਆਂ ਵੀ ਬੋਲ ਪੈਂਦੇ ਆ, ਇਹੀ ਕਾਰਨ ਅਸੀਂ ਮਰਦ ਪਿੰਡ ਨਗਰ ਘਰ ਛੱਡ ਕੇ ਸੁਲਤਾਨਪੁਰ ਲੋਧੀ ਰਹਿਣ ਲੱਗ ਪਏ। ਸਾਡੇ ਤੋਂ ਸਾਰਾ ਦਿਨ ਹੀ ਸੁਣਿਆ ਜਾਂਦਾ ਇਹ ਕੁਛ, ਨਾਮ ਦੀ ਜਪਿਆ ਜਾਂਦਾ, ਪਰਮਾਤਮਾ ਨਾਲ ਜੁੜਿਆ ਨਹੀਂ ਜਾਂਦਾ, ਜਦੋਂ ਸਾਰਾ ਦਿਨ ਮਾਇਆ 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 ਕਰੀ ਜਾਂਦੀ। ਆਖਿਰਕਾਰ ਲਾਲ ਚੰਦ ਜੀ ਹੱਥ ਜੋੜ ਕੇ ਕਹਿੰਦੇ, ਲਾਲੂ ਜੀ ਪੁੱਤ, ਪਹਿਲੀ ਵਾਰ ਤੇ ਆਖਰੀ ਵਾਰ ਮੈਂ ਤੈਨੂੰ ਕਿਹਾ, ਕਿਉਂਕਿ ਅੱਜ ਤੋਂ ਪਹਿਲਾਂ ਸਤਿਗੁਰਾਂ ਦੇ ਚਾਚਾ ਜੀ ਨੇ ਕਦੇ ਵਾਸਤਾ ਹੀ ਨਹੀਂ ਪਾਇਆ, ਕਦੇ ਸਵਾਲ ਹੀ ਨਹੀਂ ਪਾਇਆ, ਕਦੇ ਕੁਛ ਮੰਗਿਆ ਹੀ ਨਹੀਂ। ਕਹਿੰਦੇ ਪੁੱਤ, ਅੱਜ ਮੈਂ ਮੰਗਦਾ ਮਾਪਿਆਂ ਕੋਲ ਰਹਿ, ਮਾਪਿਆਂ ਨੂੰ ਸੁੱਖ ਦੇ। ਇਹਨਾਂ ਦੀ ਕਿੰਨੀ ਉਮਰ ਹੈ, ਕਿੰਨੀ ਉਮਰ ਹੁੰਦੀ ਮਾਪਿਆਂ ਦੀ? ਮਾਪੇ ਬੱਚਿਆਂ ਨੂੰ ਪਾਲਦੇ, ਜਦੋਂ ਬੱਚੇ ਵੱਡੇ ਹੋ ਜਾਂਦੇ ਹੋ, ਵਿਦੇਸ਼ਾਂ ਨੂੰ ਚਲੇ ਜਾਂਦੇ ਕਮਾਉਣ ਪਿੱਛੋਂ, ਮਾਪੇ ਰੋਂਦੇ ਰਹਿੰਦੇ ਆ, ਉਹਨੂੰ ਫਿਰ ਪਤਾ ਲੱਗਦਾ ਵੀ ਮਾਂ ਵੀ ਚੜ੍ਹਾਈ ਕਰਦੀ, ਉਹ ਵੀ ਚਲੇ ਗਏ। ਫਿਰ ਹੁੰਦੇ ਆ ਵੀ ਜਦੋਂ ਮਾਪਿਆਂ ਦੇ ਕੋਲ ਰਹਿਣ ਦਾ ਸਮਾਂ ਸੀ, ਸੇਵਾ ਕਰਨ ਦਾ ਸਮਾਂ ਸੀ, ਉਦੋਂ ਮਾਇਆ ਤੇ ਜ਼ੋਰ ਲਾਈ ਰੱਖਿਆ, ਅੱਜ ਕਮਾ ਕੇ ਸਭ ਕੁਝ ਇਕੱਠਾ ਕੀਤਾ, ਅੱਜ ਕੋਠੀਆਂ ਵੇਖਣ ਵਾਲੀ ਮਾਂ ਨਹੀਂ ਦਿਸਦੀ, ਅੱਜ ਇੰਨਾ ਕੁਝ ਬਣਾਇਆ ਜੋ ਪਿਓ ਨਹੀਂ ਦਿਸਦਾ, ਜਿਹਨਾਂ ਲਈ ਸਭ ਕੁਝ ਕੀਤਾ ਸੀ, ਕਿਉਂਕਿ ਜਦ ਉਹਨਾਂ ਨੂੰ ਲੋੜ ਸੀ ਉਹ ਤੂੰ ਛੱਡ ਕੇ ਤੁਰੀ। ਲਾਲੂ ਜੀ ਸਮਝਾ ਰਹੇ, ਅੱਜ ਇਹ ਹਾਲਤ ਸਾਡੇ ਪੰਜਾਬ ਦੀ ਮੋਹਾਲੀ ਸ਼ਹਿਰ ਚੰਡੀਗੜ੍ਹ ਜਾ ਕੇ ਵੇਖੋ, ਕਿੰਨੇ ਮਾਂ ਬਾਪ ਵਿਚਾਰੇ ਤਰਸ ਦੇ ਆਧਾਰ ਤੇ ਬੈਠੇ ਆ, ਬੱਚੇ ਵਿਦੇਸ਼ਾਂ 'ਚ ਕੋਈ ਪੁੱਛਦਾ ਹੀ ਨਹੀਂ ਹੈ, ਸਾਹਮਣੇ ਹੋ ਰਿਹਾ, ਕੋਈ ਧਰਮਾਂ ਨਹੀਂ ਚਾਹੁੰਦੇ, ਪੁੱਤ ਪੋਤੇ ਉੱਧਰ ਹੋ ਗਏ, ਬੁੜਿਆਂ ਦਾ ਉੱਧਰ ਜੀ ਨਹੀਂ ਲੱਗਦਾ, ਇੱਕ ਇੱਕ ਪੁੱਤ ਸੀ ਉਹ ਵੀ ਗਵਾ ਲਿਆ, ਪੰਜਾਬ ਦੀ ਧਰਤੀ ਤੋਂ ਸਮਝੋ ਅੰਸ ਵੰਸ ਖਤਮ, ਪੁੱਤ ਪੋਤੇ ਆਉਣੇ ਨਹੀਂ ਚਾਹੁੰਦੇ, ਤੇਰੇ ਕਿਹਨੇ ਜਾਣਾ, ਕਿਹਨੇ ਰਹਿਣਾ, ਜਾਂ ਇੱਥੋਂ ਉੱਥੇ ਜਾਣਾ ਪੈਣਾ, ਜਾਂ ਫਿਰ ਉੱਥੇ ਵਾਲੇ ਅੱਗ ਚੱਪ ਕੇ ਇੱਥੇ ਆਉਣਗੇ। ਇਹੀ ਕਾਰਨ ਹੈ ਵੱਡੀਆਂ ਸਿਆਸਤਾਂ ਨੇ ਪੰਜਾਬ ਖਾ ਲਿਆ, ਕਿ ਪੰਜਾਬ ਖਾਲੀ ਹੁੰਦਾ ਜਾਂਦਾ ਹੈ, ਲੱਖਾਂ ਦੇ ਹਿਸਾਬ ਨਾਲ ਆਧਾਰ ਕਾਰਡ ਬਿਹਾਰੀਆਂ ਦੇ ਬਣੇ ਹੋਏ ਇੱਥੇ, ਤੇ ਅਸੀਂ ਮਨ ਨਾਲ ਕਹਿੰਦੇ ਹਾਂ ਪੰਜਾਬੀਆਂ ਭਾਈ ਸਪਰੈਡ ਹੋ ਕੇ ਸਾਡੇ ਕੋਲ ਵੀ ਹੈਗੇ। ਆਉਣ ਵਾਲੇ ਸਮੇਂ ਵਿੱਚ 50-70 ਸਾਲਾਂ ਬਾਅਦ ਸਾਡੇ ਗੁਰਦੁਆਰਿਆਂ ਵਿੱਚ ਵੀ ਭਈਏ ਪਾਠ ਕਰਿਆ ਕਰਨਗੇ, ਆਖੋ ਸਤਨਾਮ, ਮਾੜਾ ਨਹੀਂ ਹੈ, ਮੇਰੇ ਕਹਿਣ ਦਾ ਭਾਵ ਇਹ ਨਹੀਂ ਵੀ ਕੋਈ ਬਿਹਾਰੀ ਹੈ ਉਹਦੀ ਜਾਤ ਹੋ ਰਹੀ, ਨਹੀਂ, ਅਸੀਂ ਕਿੱਥੇ ਕਰੀਏ, ਸਾਡੀ ਸਿੱਖੀ ਕਿਹੜੇ ਪਾਸੇ ਜਾ ਰਹੀ ਹੈ, ਅਸੀਂ ਕੀ ਕਰਦੇ ਫਿਰਦੇ ਹਾਂ, ਕਿਤੇ ਨਾ ਕਿਤੇ ਸਾਨੂੰ ਡਾਲਰਾਂ ਦੀ ਚਤਾ ਚੌਂਦ ਇੰਨੀ ਪ੍ਰਭਾਵ ਹੈ, ਜਿਹੜੀਆਂ ਗੱਲਾਂ ਲਾਲ ਚੰਦ ਜੀ ਕਹਿ ਰਹੇ ਆ ਨਾ ਸਤਿਗੁਰਾਂ ਦੇ ਚਾਚਾ ਜੀ, ਅੱਜ ਉਹ ਵਰਤ ਰਹੀਆਂ ਨੇ। ਕਹਿੰਦੇ ਪੁੱਤ, ਪੁੱਤਾਂ ਬਿਨਾਂ ਘਰ ਬਾਰ ਖਾਲੀ ਹੁੰਦੇ ਆ, ਮਾਪੇ ਸਭ ਕੁਝ ਪਾ ਕੇ ਵੀ ਸਦਾ ਅਧੂਰੇ ਹੁੰਦੇ ਆ। ਗਿਆਨ ਸਾਨ ਸ੍ਰੀ ਨਾਨਕ ਮਾਨੀ, ਆਨਨ ਭਨੈ ਅਨਕ ਗੁਣ ਖਾਨੀ। ਗੁਰਾਂ ਦੀ ਖਾਨ ਗੁਰੂ ਪਾਤਸ਼ਾਹ ਕਹਿੰਦੇ ਹੱਥ ਜੋੜ ਕੇ, ਚਾਚਾ ਜੀ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣੀਆਂ, ਤੁਹਾਡੀ ਇੱਕ ਇੱਕ ਗੱਲ ਕੀਮਤੀ ਹੈ, ਕਿੰਨਾ ਰੁਤਬਾ ਕਰਦੇ ਆ, ਮੈਨੂੰ ਤੁਹਾਡੀਆਂ ਗੱਲਾਂ ਚੰਗੀਆਂ ਲੱਗੀਆਂ, ਪਰ ਮੇਰੀਆਂ ਕੁਛ ਗੱਲਾਂ ਦੇ ਮੈਨੂੰ ਜਵਾਬ ਦੇ ਦਿਓ। ਇੰਨੀ ਨੂੰ ਪਿਤਾ ਜੀ ਕੋਲ ਚੱਲ ਗਿਆ, ਅਗੇਲਾ ਵੀ ਬੋਲਣ ਲੱਗ ਗਿਆ, ਇਹ ਮਨ ਨੂੰ ਘਰੇ ਜਾਣ ਵਾਸਤੇ ਕੋਈ ਸ਼ਰਤਾਂ ਹੀ ਰੱਖੂ ਵੀ ਬਾਪੂ ਆਹ ਨਾ ਕਹੇ, ਆਹ ਨਾ ਕਹੇ, ਮੈਨੂੰ ਖਾਏ ਨਾ ਮੈਨੂੰ ਬੁਲਾਏ, ਮਨ ਲਾਂਗੇ ਘਰੇ ਆ ਜੇ ਇੱਕ ਵਾਰ। ਬਾਪੂ ਅਜੇ ਵੀ ਸੋਚਦਾ ਹੈ ਵੀ ਇੱਕ ਵਾਰ ਘਰੇ ਆ ਗਿਆ ਨਾ, ਹਫ਼ਤਾ 10 ਦਿਨ ਮੈਂ ਕਹਿਣਾ ਕੁਛ ਨੀ, ਫਿਰ ਵੇਖੋ ਮੈਨੂੰ ਆਖੋ ਸਤਿਨਾਮ।
अजे भी मन च यही चल रहा है, अगे भी तो यही है, महीना बुलाया नहीं मारे बात फिर लागे अपनी पत्नी वेखिया ये सुता ही रहा सारा दिन ये किसी काम का नहीं साध बनिया फिर तेन की पता ए बुलाना बुलाना काम करते मारते जे चुप करते मजबूरी कर देंगे बाद कहते चाचा जी थोड़िया तो सारिया गल् ठीक ने पर यह गल् इस वेले ना मेरे तल तक नहीं ने दुनियावी लैवल है जो चाचा जी गल करते हैं ना दुनियावी ने दुनिया में गल् बड़ी चंगी लगनिया माँ बाप की सेवा करो मापिया के कोले रहो धर्म भी तो थोड़ा उपर चलिया अवस्था ना जी उत्थे फिर ना तो माँ है कोई ना प्यो है ना भैन है ना भरा एक गल उत्थे कोई किसी का नहीं है कोई अपना ही नहीं है धर्म ने तो यह बिखा दिता तू कला आया कला जाएगा तेरे कोई मापे नहीं भाई ये पूर्व जन्म के मिले संजोगी अंत है गोला सहाई बाणी तो स्पष्ट कहती है तेन पूर्वले जन्मा करके मापिया का भैन भरावान का साथ मिले है जे साथ मिले यदा मतलब यह नहीं भी अंत वेले तेरे सहाई हो गए महाराज कहते अंत है गोला सहाई कोई तेरा नहीं है जगत मैं झूठी देखी पड़ी इतने तो सारिया प्रीतां झूठियां ने अपने सुख से ही जग वाध्य है कौन की क्यों की मित्र है कोई किसी का नहीं है जिन्हें रिश्ते नाते ने ना दुनिया अज भी मंडिया के व्यापारा वाग लगा है फसया हो यार मेरा मामा वर्तना पैना मम्मी मेरी गुस्सा कर दी मामे को लगना बुझे यार ताया रोज ही घरे आ जाता मैं की करा बापू जी गुस्सा करते भरा है उन्होंने तो वर्तना पड़ता है फलाना मेरा भरा है फलाना मासी का मुंडा है फोन करी जाते गल करनी पी मन मार के हो रहा है मंडिया के रिश्ते है बताऊ रिश्ते सतगुर कहते दरगाह का रिश्ता केड़ा है कोई नाम जपन वाला हो बंदगी वाला हो सज्जन हो तेन इतने भी सुखी रखी कि उत्थे भी साथ दे गुरु पातशाह कहते चाचा जी थोड़े मैं बड़ा सत्कार करना तो गल् बड़िया चंगिया ने एक नकेत रोक्यो कर दाव जेहते कबह ना हेत चलावा पर मैनू एक गल का जवाब दियो जिस घर का तुसी दावा करते हो ना भी वह साडा घर मर्द कहते कदों तो घर सी तुहाडा दावा ना तुहाडा घर है बाणी लिखदी है टट्टा डेरा एह नहीं यह डेरा तू जान मर्द कहती है डंडा अखर तेन समझा डेरा लाई फिर मेरा घर मेरी कोठी मेरा मकान तेरा है तेरे तो पहला किन्निया ने बेचिया किन्निया ने खरीदया तो इतों बाद किन्ने मालक हो गए किन्ने ढा के बना के किन्निया खेत बनाने तेरा भी है भगत कहते हैं शेख फरीदा जग ना कोई फिर रहे शेख हयाती जग ना कोई फिर रहे कहते कोई टिक है अगे की कहते हैं जिस आसन हम वैसे चाचा जी जिस घर दल कर दावे कर दचमुच है अब तो कुछ साल पहला मेरे दादा जी भाव तुहाडे पिता शिवराम जी का सी ओह हिस्टरी ड्राइवर दे रहा है कहते उन्होंने जमण तो पहले उन्होंने पिता का सी फिर उन्होंने पिता का फिर उन्होंने पिता अपना की है अज पिता के होंदया पोतना घर ड्राइव करता कदू पोते के ना आ जूगा पोता रोटी भी नहीं पुछता बात भी नहीं पुछता वो जानते ही जिधर पोत नूं आ गई फिर कौन पुछता दादा दादी पुछता जिउंदे नहीं पुछते मापिया धी पुत नहीं पुछते अब पोते पुते चल की नहीं देखे गल तो बाद जिधर पड़पोतिया के नाम से सब कुछ हो गया आ फोटो कंधा दे भी नहीं अगले रहन देंगे कहते यार कितने भैड़ की शक्ल आए ला के रखो सिर से आ हाल गुरु साहब समझा कहते यार तुम दावे करते हो बनाते कि घर ने जिस घर में तुम मैं कहें चलो पुत्र तुहाडे मापे रहिंदे आ वो घर तुहाडा है सानू कहते मेरा सी ही नहीं कदे क्योंकि फकीर दावे नहीं करते दुनियादार दावे करते मेरे घर बढ़ के विखाई मैं तेन घर नहीं बुला मैं तेन बढ़न नहीं देना तू हों कौन है साड़ी गली लंघन वाला
बड़े बड़े कह आए इतने सिकंदर वर्गे आए इस दुनिया से दावा करने वाले रहा कोई रावण वर्गे सोने की लंका बनाई करते कोई गुरु साहब कहते जिस धरती गल करते हो जिक्र करते हो दावा करते हो चाचा जी वो तो भी नहीं पूरन केत और सब जाने तेह न केत सो सब मन माने मेरा घर ते कोई होर है जेड़ा घर साडा सी ते सदा उस घर दे विच रहिंदे आ जिस घर च असी रहिंदे आ ना ते साडे रहण करके ओह घर बड़ा सोहणा ए सुहावणा ए ते असी खुश आ जदों साडा अपना घर असी तुहाडे घर की गल हो बाणी लिखती है ना घर सुख वसिया बाहर सुख पाया पर मेरे वर्गा बंदा उठ के नहा के जे कहिंदा जी मैं कथा करके सुनाउणा महाराज कहिंदे जे तेरे घरे कलेश नहीं तेरे घर सुखी आ ना तेनूं बाहर सुख मिलू लिया थले इत्थे घर दा अर्थ है हिरदा जिहदा मन शांत है ना जिहदा मन आनंदत है ओहनूं बाहर भी दुख मिलू ਜਿਹੜਾ ਆਪਣੇ ਮਨ ਕਰਕੇ ਦੁਖੀ ਹੈ ਜੀ ਮੈਂ ਕਹਿੰਦਾ ਮਨ ਨੂੰ ਮੈਂ ਦੁਖੀ ਹਾਂ ਤੁਸੀਂ ਮੈਨੂੰ ਸ਼ਿਮਲੇ ਲੈ ਜਾਓ ਮਨਾਲੀ ਲੈ ਜਾਓ ਕੈਲੀਫੋਰਨੀਆ ਲੈ ਜਾਓ ਮੌਂਟਰੀਆਲ ਲੈ ਜਾਓ ਕਦੇ ਵੀ ਲੈ ਜਾਓ ਮੈਂ ਉੱਥੇ ਬੈਠਾ ਵੇਖਣਾ ਹਾਏ ਮੇਰਾ ਜੀ ਨਹੀਂ ਲੱਗਦਾ ਮੇਰਾ ਬੀਪੀ ਘੱਟ ਗਿਆ ਮੇਰਾ ਫਲਾਣਾ ਹੋ ਗਿਆ ਮੇਰਾ ਮਨ ਨਹੀਂ ਲੱਗਦਾ ਮੈਨੂੰ ਆਹ ਚੰਗਾ ਨਹੀਂ ਲੱਗਦਾ ਮੈਨੂੰ ਉਹ ਚੰਗਾ ਕਿਉਂ ਮਨ ਦੁਖੀ ਹੈ ਜਿਹਦਾ ਮਨ ਦੁਖੀ ਹੈ ਉਹਦਾ ਬਾਹਰ ਬੈਠਾ ਵੀ ਕਹਿੰਦਾ ਵੇਖ ਆ ਵੀ ਕਿੰਨਾ ਸੁਹਾਵਣਾ ਮੌਸਮ ਆ ਤੇ ਨਜ਼ਾਰੇ ਪਹੁੰਚੇ ਕੋਈ ਸ਼ਿਮਲਾ ਬਣ ਜਾਂਦੇ ਆ ਖੁਸ਼ ਆ ਨਾ ਉਹ ਇੱਕ ਦਰਿਆ ਵੀ ਉਧਾਰ ਹੈ ਗੁਰੂ ਨਾਨਕ ਸਾਹਿਬ ਵਰਤ ਕਹਿੰਦੇ ਮੇਰਾ ਹਿਰਦਾ ਮੇਰਾ ਘਰ ਇੰਨਾ ਸੁਖੀ ਹੈ ਚਾਚਾ ਜੀ ਮੈਂ ਦੁੱਖਾਂ ਦੇ ਘਰ ਤੋਂ ਲੈਣਾ ਕੀ ਆਖੋ ਸਤਨਾਮ ਦੁਨੀਆਂ ਦੇ ਘਰ ਕੀ ਨੇ ਜੀ ਕੋਈ ਇੱਕ ਬੰਦਾ ਉੱਠ ਕੇ ਦੱਸ ਦੋ ਵੀ ਮੇਰਾ ਘਰ ਬਹੁਤ ਸੁਖੀ ਹੈ ਜੀ ਸਾਡੇ ਘਰ ਤੇ ਕਦੇ ਲੜਾਈ ਨਹੀਂ ਹਰ ਬੰਦਾ ਹੀ ਦੁਖੀ ਹੈ ਇੱਕ ਨਾਮ ਜਪਣ ਵਾਲੀਆਂ ਰੂਹਾਂ ਨੂੰ ਛੱਡ ਕੇ ਨਾ ਭਗਤੀ ਵਾਲੇ ਪੁਰਸ਼ਾਂ ਨੂੰ ਛੱਡ ਕੇ ਧਰਮ ਨਾਲ ਵੀ ਕੋਈ ਜੁੜਿਆ ਹੋਵੇ ਰਾਜਨੀਤੀ ਨਾਲ ਜੁੜਿਆ ਸਮਾਜ ਨਾਲ ਜੁੜਿਆ ਹਰ ਬੰਦੇ ਨੂੰ ਵਕਤ ਪਿਆ ਹੋਇਆ ਹਰ ਕੋਈ ਕੱਲਾ ਨਹੀਂ ਕੀ ਸੋਚਦਾ ਹੈ ਸਾਡਾ ਕੀ ਬਣੂਗਾ ਸਾਡੇ ਬੱਚਿਆਂ ਦਾ ਕੀ ਬਣੂ ਹਰ ਬੰਦਾ ਦੁਖੀ ਹੈ ਜਿਹਦੇ ਕੋਲ ਪੈਸਾ ਨਹੀਂ ਉਹ ਕਹਿੰਦਾ ਹਾਏ ਸਾਡੇ ਕੋਲ ਮਾਇਆ ਨੂੰ ਕੀ ਬਣੂਗਾ ਜਿਹਦੇ ਕੋਲ ਹੈਗੀ ਹੈ ਕਹਿੰਦਾ ਯਾਰ ਮੋਤੀਆਂ ਲੈ ਲਿਆ ਸਤਿਨਾਮ ਉਹ ਵੀ ਵਕਤ ਤੁਰਿਆ ਕਰਦਾ ਹੈ ਸਾਡੀ ਪ੍ਰਾਪਰਟੀ ਤੇ ਇਨਕਮ ਟੈਕਸ ਨਾ ਪੈ ਜੇ ਸਾਡੇ ਤੇ ਫਲਾਣਾ ਨਾ ਹੋ ਜੇ ਕਬਜ਼ਾ ਨਾ ਹੋ ਜਿੰਨੀ ਜਿੰਨੀ ਮਾਇਆ ਦਾ ਲੈਵਲ ਵੱਧਦਾ ਜਾਊ ਓਨੀਆਂ ਪਰੇਸ਼ਾਨੀਆਂ ਓਨੇ ਦੁੱਖ ਓਨੇ ਜ਼ਿੰਦਗੀ ਦੇ ਸਿਆਪੇ ਵੱਧਦੇ ਜਾਣਗੇ ਓਨੀ ਜ਼ਿੰਦਗੀ ਨਰਕ ਬਣਨੀ ਚਾਹੀਦੀ ਮਰਦ ਕਿਤੇ ਘਰ ਹੀ ਨਹੀਂ ਹੈ ਸਾਡਾ ਚਾਚਾ ਜੀ ਅਸੀਂ ਇਸ ਘਰ ਵਿੱਚ ਕੀ ਲੈਣਾ ਹੈ ਜਿੱਥੇ ਨਿੱਤ ਦਾ ਕਲੇਸ਼ ਹੁੰਦਾ ਏ ਬਿਨਸ ਜਾਏ ਇਹ ਕੂਰ ਪਸਾਰ ਫਸੈ ਬਾਦ ਨਰ ਜਗ ਜੰਜਾਰ ਇਹ ਜਗ ਦਾ ਜੰਜਾਲ ਹੈ ਇਹਦੇ ਵਿੱਚ ਜਿਹੜਾ ਫਸਿਆ ਉਹ ਨਿਕਲਦਾ ਨਹੀਂ ਇਸ ਘਰ ਵਿੱਚ ਅਸੀਂ ਆ ਕੇ ਕਰਨਾ ਕੀ ਹੈ ਰਿਹਾ ਕੋਈ ਇੱਥੇ ਜੇ ਬੰਦਾ ਕਹਿੰਦਾ ਮੇਰਾ ਘਰ ਹੈ ਫਿਰ ਮਰਿਆਂ ਤੋਂ ਬੈੱਡ ਦੇ ਉੱਤੇ ਫੁੱਕਦੇ ਕਿਉਂ ਰਸੋ ਦੀ ਹੈ ਕਿਸੇ ਦਾ ਆਦ ਘਰੀ ਕੋਣ ਹੈ ਰਾਖਤ ਘਰ ਦੇ ਦੇਤ ਨਿਕਾਰ ਮਰਦ ਕਹਿੰਦੇ ਐਵੇਂ ਹਵਾ ਮਾਰਦਾ ਫਿਰਦਾ ਮੇਰੀ ਕੋਠੀ ਮੇਰਾ ਘਰ ਅੱਧੀ ਘੜੀ 20 ਮਿੰਟ ਵੀ ਤੈਨੂੰ ਕਿਸੇ ਨੇ ਤੇਰੇ ਬੈੱਡ ਤੇ ਨਹੀਂ ਪਾਉਣਾ ਮਰਿਆਂ ਤੋਂ ਚੱਕ ਕੇ ਪਾ ਕੇ ਫੱਟੇ ਤੇ ਸੁੱਟ ਆਉਂਦੇ ਕਹਿੰਦੇ ਰੂਗਿਆ ਖਰਾਬ ਹੋ ਜੂ ਮੁਸ਼ਕਲ ਇਹ ਕੁਛ ਨਹੀਂ ਲੱਗਦਾ ਹਸਪੀਟਲ ਤੋਂ ਕੋਈ ਘਰੇ ਲਿਆ ਕੇ ਬੈੱਡ ਤੇ ਪਾਉਂਦਾ ਵੀ ਬਾਪੂ ਦਾ ਕਮਰਾ ਬੜਾ ਪਸੰਦ ਸੀ ਯਾਰ ਇਹਨੂੰ ਅੱਧਾ ਘੰਟਾ ਤੇ ਬੈੱਡ ਤੇ ਪਾਓ ਏ ਸੀ ਲਾ ਕੇ ਆਉਂਦਾ ਕੋਈ ਉਹ ਚੁਣੀ ਚੁਣੀ ਲਾਉਂਦੇ ਅਗਲੇ ਗੱਡੀ ਯਾਰ ਲੈ ਜੂ ਦੇਖੀ ਕਿਤੇ ਪ੍ਰੇਤ ਬਣ ਕੇ ਜਵਾਬ ਕਰਨ ਲੱਗ ਜਾਂਦੇ ਗੁਰਬਾਣੀ ਦੇ ਖਰੀਆਂ ਲਿਖੀਆਂ ਸੱਜੀਆਂ ਲਿਖੀਆਂ ਨੇ ਸਮਝ ਨਹੀਂ ਆਉਂਦੀ ਸਿੱਖਾਂ ਕਿਸੇ ਨੂੰ ਵੀ ਨਹੀਂ ਆ ਰਹੀ ਸਾਨੂੰ ਨਹੀਂ ਆਉਂਦੀ ਗੁਰੂ ਸਾਹਿਬ ਕਹਿੰਦੇ ਚਾਚਾ ਜੀ ਜੇ ਘਰ ਬੰਦੇ ਦਾ ਆਪਣਾ ਹੋਵੇ ਨਾ ਇਹ ਘਰ ਜਿਉਂਦਾ ਵੀ ਨਾ ਛੱਡੇ ਤੇ ਮਰਿਆ ਵੀ ਨਾ ਛੱਡੇ ਦੱਸੋ ਤੁਸੀਂ ਕੋਈ ਇਹੋ ਜਿਹਾ ਘਰ ਵੇਖਿਆ ਵੀ ਘਰ ਦਾ ਮਾਲਕ ਕਹਿੰਦਾ ਸੀ ਮੇਰੀ ਕੋਠੀ 5 ਮੰਜ਼ਲੀ ਹੈ ਜੀ ਉਹਦੀ ਕਬਰ ਉਹਦੇ ਘਰ ਦੇ ਅੰਦਰ ਬਣੀ ਹੋਵੇ ਬਣੀ ਕਿਸੇ ਦੀ ਕਬਰ ਪੜਿਆ ਕਿਸੇ ਦਾ ਅੰਗੀਠਾ ਘਰ ਦੇ ਅੰਦਰ ਨਹੀਂ ਕਿਉਂਕਿ ਇੱਥੋਂ ਸਾਬਤ ਹੁੰਦਾ ਹੈ ਇਹ ਸਾਰਾ ਮੁਸਾਫਰ ਖਾਨਾ ਆ ਖੋ ਸਤਨਾਮ ਜਾਣਾ ਕਿੱਥੇ ਹੈ ਉਹ ਜਿੱਥੇ ਲਿਖਿਆ ਨਾ ਸਵਰਗ ਤਾਂ ਦੁਨੀਆ ਜਾਂਦੀ ਹੈ ਉੱਥੇ ਸਭ ਉੱਥੇ ਜਾਂਦੇ ਆ ਇਹਦਾ ਮਤਲਬ ਫਿਰ ਉਹ ਹੀ ਟਿਕਾਣਾ ਹੋਇਆ ਘਰ ਤੇ ਟਿਕਾਣਾ ਰਹਿੰਦੇ ਜਿੱਥੋਂ ਬੰਦਾ ਸਾਰੀ ਜ਼ਿੰਦਗੀ ਡਰਦਾ ਹੈ ਆਖਰਕਾਰ ਇਕੱਲਾ ਗੋਡੇ ਪਸਾਰ ਕੇ ਉੱਥੇ ਸੌਂਦਾ ਤੇ ਜਿੱਥੇ ਸਾਰੀ ਜ਼ਿੰਦਗੀ ਲੜਦਾ ਫਿਰਦਾ ਰਿਹਾ ਮੇਰਾ ਘਰ ਤੂੰ ਵੜ ਕੇ ਵਿਖਾ ਤੂੰ ਕਰਕੇ ਵਿਖਾ ਆ ਕੇ ਵਿਖਾ ਘੜੀ ਵੀ ਨਹੀਂ ਰੱਖਦੇ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਦੇਖੋ ਕਿੰਨਾ ਗਹਿਰਾ ਹੈ
चाचा जी तुम उपदेश दे रहे हैं, चाचा जी इस घर दे विच कोई सदा रहे है? एक जंजाल है माया, एक आया एक गया, प्यो तुर गया, फिर पुत ने तुर जाना है, फिर पोते ने तुर जाना है, फिर पोते ने तुर जाना है, एक कंधा इत ही रहनगी, मकान छत इत ही रहनगियां, हवेलियां इथे रहनगियां, पर इन्हां विच वसण वाला मुसाफर बन के आउंदा है। बैस बिहावे बिसरे सारे, गम ने अंत समय कर चारे। गुरु साहब ने बड़ा प्यार दा उपदेश बख्शिया, चाचा जी एक गल दसो, बंदा सारी जिंदगी कादे लई खराब करदा, खराब शब्द वरतदा, कादे लई करदा, घर लई करदा, जिहनू मर्जी पुछो, कहिंदा यार बच्चिआं लई करदा, मैं घर लई करदा। गुरु साहब कहिंदे जिस घर लई कीता ना, मरिया तो बाद उस घर विच तेरा किसे ने नाम नहीं लैणा, को सतनाम इत्थे ते जिउंदे ही नहीं। बापू कहता कोठी मेरी, पुत्र कहता नहीं बापू मेरे नाले ना, छोटा पर रख ला, बुढ़ा कहता यार मैं सारी जिंदगी कमा के करोड़ा लाता है, घर मेरा है। मुंडे कहते बाबा साढ़े ना रहते, रोटी खाता साढ़े को, दसो जिंदे जी नाम नहीं मरिया तो कितों आना है। मालिक कहते घर किसी का नहीं है, इस घर पिछे मनुख ने अपनी जिंदगी मिट्टी ना मिट्टी कर ली, अंत वेले खाली हथ चार इसे घर तो तुर गया। अगे जमाने भी खिचिया, कहते तू की खटिया ते की गवाया दसते सी, क्या तै खटिया कहा गवाया, सवाल किया उन्होंने धर्मराज ने, कहते की खट के मेरे को आया, तेनू 70-80-90 साल की जिंदगी दिती, गवा गवा के की आया है। चलो दीवान शिकार बुलाया, जब भूत की घड़ी सी फिर कहते नाम जपण वास्ते तेनू जेबा मिली सी, नाम जपण वास्ते जीवन मिलया सी, तू उही काम करता रहा। पापी भी कहता हाए मेरा घर, हाए मेरा घर, धर्मी बंदे को जाके वेखो हाए मेरा पोत, हाए मेरा पोत, फिर पापी ते पुन्नी विच फर्क की आ, को सतनाम। माया धारी पापी बंदा भी कहता मैं लुट के घर भरता, धर्मी भी कहता मैं लुट के घर बना ला बेटा, कोई फर्क है? यही तो फर्क दिखाया गुरु साहब। सतगुर कहते घर बार दुनिया के चलते रहते हैं, ये परिवार के फर्ज चाचा जी निभते रहते हैं, पर असल घर की दरगाह इतने तो कड़ी लौना है, इतने माण कह आए, इस घर के पाए हुए ज्योदे की दुख अगे भी सहेड़ने पैदे ने। लालू भाख है तात सुन, आई है तुझ मात, बहुत दिवस की दर्श को, अब लाखा अदकात। चाचा जी ने देखा है ते गल्ला ही साधा नहीं करी जाना है। बापू कहता पुत साध बनिया फिरदा है, कपड़े लवा देंगा, सो दे कपड़े लवा के की करेगा, इतनी अंदर ही रंगिया पिया, खो सतनाम। बाहर के कपड़िया तो की करोगे, जिन्हें धर्मी होना अंदरों है, कला चूड़ा पाया धर्मी नहीं को हो सकता, माफ करियो मैं कला चूड़ा पा के बाजारा में फिरी जावा, मैं धर्मी हाँ, दिखावा हो सकता है धर्म के नाते, मैं रेहड़ी वाले को कहा जी मैं गुरुद्वारा साहब तो आया रेट घट कर लो, मैं फलानी ना तो आया मैं टोल प्लाजा ना लो, कि लिबास है ना, पर हाँ जिदा जीवन में बाणी होगी ना, तेरे बाणी का प्रभाव तेरे चेहरे पर दिसेगा, फिर बाणी नाल बाणा भी वड्डा है। गुरु नानक साहब महाराज जी दे परथाए फिर चाचा जी कहन लगे, जो तुहानूं जाणिआ ना वी गल्लां डूंघियां करदा साडे तों बाहर ने, कहिंदे पुत सानूं की समझाउणा, वेख तेरी माता रो रही है, तरीका रुपए आउणा वी आपणी मां करके घरे आ जा, वास्ता ही है मां दा, होर की करीए पुत, मां दे हंझू वेख लै, चल कुछ नहीं करना, घर च नहीं कमाउणा ना कमाई, मां दे सामणे करे मारू चैनिया जाएगा। चौपाई कौन चाचा कालू पित तुमरा, प्रेम करत परवार सगरा। चाचा जी रो के हंजू बहा के पता की कहते हो, पुत मैं तेरा चाचा हां, तेरे पिता का छोटा भरा, क्यों मैनू बेगाना समझ रहे, मैं ते सोचता है घर जुड़ जावे, पुत्रा जे तू छड़ देगा घर टुट जाने, पिता किदे लई कमाउंदा फिरदा, बापू किदे लई वड्डियां वड्डियां टारा मारदा, तेरे लई ना, जे तू ही घर छड्डता भी मैं घर नहीं आउणा, दसो की करो, अज जिन्हां दे बच्चे विदेश जा के सिटीजन बन के जाना चाहीदा चंगी गल,
ਉਹ ਮਾਪੇ ਇੱਥੇ ਕਮੀਨਾ ਖਰੀਦੇ ਫਿਰੀ ਜਾਣ 20 ਕਿੱਲੇ ਲੈ ਲੈ 50 ਲੈ ਲੈ ਵੀ ਪਾਉ ਸੋਚ ਕੇ ਦਾ ਵੇਖ ਕਦੇ ਜਿਹੜਾ ਕਹਿੰਦਾ ਮੈਂ ਇੰਡੀਆ ਆਉਣਾ ਹੀ ਨਹੀਂ ਮੇਰੇ ਬੱਚੇ ਉਹ ਇੱਥੇ ਆਉਣਾ ਪਸੰਦ ਨਹੀਂ ਕਰਦੇ ਆਹ ਅਡੰਬਰ ਕਿਲੇ ਨਹੀਂ ਰੱਖਣਾ ਤੂੰ ਮਰ ਮੁੜ ਜਾਏਗਾ ਪਿੱਛੇ ਲੋਕਾਂ ਨੇ ਕਬਜ਼ੇ ਕਰਨੇ ਕਾਹਦੇ ਵਾਸਤੇ ਖਰੀਦਣੀਆਂ ਜਿੱਥੇ ਉਹ ਰਹੇ ਉੱਥੇ ਖਰੀਦਣ ਜਿਹੜੇ ਦੇਸ਼ ਉਹ ਰਹਿੰਦੇ ਆ ਨਾ ਉੱਥੇ ਜਾ ਕੇ ਬਣਾ ਤਾਂ ਕਿ ਤੇਰੀ ਆਤਮਾ ਨੂੰ ਸ਼ਾਂਤੀ ਮਿਲੇ ਵੀ ਮੇਰੇ ਬੱਚੇ ਜਿੱਥੇ ਰਹਿੰਦੇ ਉੱਥੇ ਪ੍ਰੋਪਰਟੀ ਵੱਡੀ ਹੈ ਮੈਂ ਵੇਖਿਆ ਲੋਕਾਂ ਦਾ ਹਿਸਾਬ ਨਹੀਂ ਸਮਝੋ ਬੱਚੇ ਵਿਦੇਸ਼ਾਂ 'ਚ ਬੈਠੇ ਆ ਉਹ ਕਹਿੰਦੇ ਸਾਨੂੰ ਇੰਡੀਆ ਆਉਣਾ ਪਸੰਦ ਨਹੀਂ ਅਤੇ ਬਾਪੂ ਕਹਿੰਦਾ 50 ਦਾ ਟੱਕ ਪੁੱਤ ਹੋਰ ਲੈ ਲਿਆ ਉਹ ਕਹਿੰਦੇ ਅਸੀਂ ਕੀ ਕਰਨਾ ਹੀ ਆ ਸਾਡੇ ਤੇ ਕੰਮ ਹੀ ਨਹੀਂ ਹੈ ਸਾਨੂੰ ਤੇ ਇੱਥੇ ਕੰਮ ਤੋਂ ਵੇਹਲ ਨਹੀਂ ਮਿਲਦਾ ਤੇਰੀਆਂ ਜ਼ਮੀਨਾਂ ਕਿਤੇ ਰਹਿਣੀਆਂ ਇਹ ਕੀ ਹੈ ਅਡੰਬਰ ਹੈ ਭਰਮ ਹੈ ਇੱਕ ਕਿ ਸਭ ਕੁਛ ਮੇਰਾ ਮੈਂ ਸਦਾ ਰਹਿਣਾ ਗੁਰੂ ਸਾਹਿਬ ਕਹਿੰਦੇ ਚਾਚਾ ਜੀ ਮਾਫ ਕਰਿਓ ਸਾਡੇ ਤੋਂ ਇਸ ਘਰ ਦੇ ਵਿੱਚ ਰਿਹਾ ਨਹੀਂ ਜਾਂਦਾ ਇੱਥੇ ਮਨ ਘੁੱਟਦਾ ਸਕਦਾ ਮਾਤਾ ਦੀ ਗੱਲ ਕਰ ਮਰਦ ਕਹਿੰਦੇ ਮੇਰੀ ਮਾਂ ਹੈ ਮੇਰਾ ਪਿਤਾ ਵੀ ਹੈ ਮੈਂ ਉਹਨਾਂ ਦੇ ਕੋਲ ਖੁਸ਼ ਹਾਂ ਚਲੋ ਕਟੰਬ ਵਿਖੇ ਨਿਜ ਰਹੀਏ ਆਨ ਜਾਨ ਕੋ ਨਾਮ ਨਾ ਕਹੀਏ ਉਹ ਕਹਿੰਦੇ ਜਾਣ ਦਾ ਨਾਂ ਨਾ ਲਈ ਚੱਲ ਘਰ ਪਰਿਵਾਰ ਚ ਰਹਿ ਘਰ ਵਰਗੇ ਸੁੱਖ ਮਿਲਦੇ ਕਹਿੰਦੇ ਆ ਕੀ ਆ ਫਕੀਰ ਬਣਿਆ ਫਿਰਦਾ ਰੋਟੀ ਮਿਲ ਗਈ ਨਾ ਮਿਲ ਗਈ ਕਿਸੇ ਨੇ ਕਹਿਤਾ ਸਾਡੇ ਘਰ ਨਹੀਂ ਰਹਿਣਾ ਬਾਹਰ ਜਾ ਹਨਾ ਬੜਾ ਮੁਸ਼ਕਿਲ ਲੋਕਾਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿੰਡ 'ਚ ਆਉਂਦੇ ਲੋਕੀ ਪੱਥਰ ਵੀ ਮਾਰਦੇ ਸੀ ਕਹਿੰਦੇ ਪਿੰਡੋਂ ਬਾਹਰ ਹੋ ਜਾਓ ਛੇਤੀ ਛੇਤੀ ਤਾਂ ਕਿਉਂਕਿ ਆਹ ਸਭ ਕੁਝ ਆਉਣਾ ਅੱਗੇ ਜਾ ਕੇ ਪਰ ਗੁਰੂ ਸਾਹਿਬ ਨੂੰ ਚਾਚਾ ਜੀ ਕਹਿੰਦੇ ਪੁੱਤ ਘਰ ਵਰਗੀ ਮੌਜ ਕਿੱਥੇ ਹੈ ਘਰ ਛੱਡ ਕੇ ਠੋਕਰਾਂ ਮਿਲ ਗਈਆਂ ਨੇ ਬਾਂਦਵ ਮਿਹ ਪਤ ਹੈ ਵਧਕਾਈ ਲੱਖ ਹੈ ਲਾਇਕ ਕੋ ਸਭ ਪਾਈ ਸੁਣਦੇ ਰਹੇ ਚਾਚਾ ਜੀ ਫਿਰ ਕਹਿੰਦੇ ਵੇਖ ਪੁੱਤ ਸਾਡੀ ਸਰੀਕੇ 'ਚ ਇੱਜ਼ਤ ਹੈ ਰਿਸ਼ਤੇਦਾਰ ਇੱਜ਼ਤ ਕਰਦੇ ਆ ਤੂੰ ਘਰ ਛੱਡ ਜਾਏਗਾ ਸਾਡੀ ਇੱਜ਼ਤ ਕੀ ਰਹਿਣੀ ਹੈ ਮਰਦ ਹੁਣ ਲੱਗੇ ਸਮਝਾਉਣ ਚਾਚਾ ਜੀ ਜਦੋਂ ਜਿਉਂਦਾ ਬੰਦਾ ਫਿਰਦਾ ਇੱਜ਼ਤ ਕਰੇ ਨਾ ਕਰੇ ਤੇ ਮੁਰਦੇ ਨੂੰ ਵੀ ਗਾਲਾਂ ਕੱਢੀ ਉਹਨੇ ਘਰੋਂ ਉੱਠ ਕੇ ਡਾਂਗ ਮਾਰ ਦੇਣੀ ਵੀ ਮੈਂ ਚੰਗਾ ਸੀ ਤੂੰ ਮਾੜਾ ਤੂੰ ਕੀ ਹੈ ਤੂੰ ਇੱਜ਼ਤਾਂ ਬੇਤੀਆਂ ਕਿਹੜੀਆਂ ਸਿਰਫ ਅੰਦਰ ਦੀ ਹੋਵੇ ਇੰਨੀ ਗੱਲ ਸਮਝ ਆ ਗਈ ਫਿਰ ਕਾਹਦੀਆਂ ਗੱਲਾਂ ਮਰਦ ਇਹੀ ਤੇ ਸਮਝਾਇਆ ਕਹਿੰਦੇ ਨਾਮ ਜਪਣ ਵਾਲਿਆਂ ਨੂੰ ਕੋਈ ਮਾੜਾ ਕਹਿੰਦੇ ਦੁੱਖ ਨਹੀਂ ਬਣਾਉਂਦੇ ਕੋਈ ਸਿਫਤਾਂ ਕਰਦੇ ਚਾਈ ਨਹੀਂ ਕਰਦੇ ਕਹਿੰਦੇ ਸਭ ਕੁਝ ਬਨਾਵਟੀ ਹੈ ਜਦੋਂ ਸਰੀਰ ਨਹੀਂ ਰਹਿਣਾ ਇੱਜ਼ਤਾਂ ਬੇਇੱਜ਼ਤੀਆਂ ਕਿੱਥੇ ਰਹਿਣਗੀਆਂ ਅਗੇ ਮਨ ਨੂੰ ਲਾਈਂਦਰੀ ਜਾ ਉਹ ਗਾਲਾਂ ਕੱਢਦਾ ਉਹ ਮਾੜਾ ਕਹਿੰਦਾ ਕੱਢੋ ਕੱਢੋ ਜੀ ਨੇ ਕੱਢਣੀ ਹੈ ਜੀ ਸਾਹ ਕੇ ਕੱਢੋ ਤੇਰਾ ਕੀ ਕਰਦਾ ਇੱਥੇ ਜੇ ਕਿਤੇ ਗੱਲ ਬਣਦੀ ਫਿਰ ਆਨੰਦ ਆਉਂਦਾ ਹਰ ਕੀ ਨਹੀਂ ਕਹਿੰਦਾ ਗੁਰੂ ਸਾਹਿਬ ਨੂੰ ਚਾਚਾ ਜੀ ਕਹਿੰਦੇ ਸਾਡੀ ਇੱਜ਼ਤ ਸਮਾਜ 'ਚ ਖਰਾਬ ਹੋ ਰਹੀ ਹੈ ਲੋਕ ਕਹਿੰਦੇ ਬੇਦੀਆਂ ਦੀ ਵੰਸ਼ ਵਿੱਚ ਵੇਖੋ ਕਲਿਆਣ ਚੰਦ ਦਾ ਪੁੱਤ ਸਾਧ ਬਣ ਕੇ ਦਰ ਦਰ ਤੁਰਿਆ ਫਿਰਦਾ ਏ ਵੇਖ ਫਕੀਰੀ ਜੋ ਤੁਮ ਕੀਨੋ ਸਭੈ ਸਰੀਕਣ ਇਉ ਮਨ ਚੀਨੋ ਚਾਚਾ ਜੀ ਨੇ ਫਿਰ ਆਪਣਾ ਦੁੱਖ ਦੱਸਿਆ ਕਹਿੰਦੇ ਸ਼ਰੀਕਾ ਸਾਨੂੰ ਤਾਨੇ ਮਾਰਦਾ ਕਹਿੰਦੇ ਫਕੀਰ ਬਣ ਗਿਆ ਸਾਧ ਬਣ ਗਿਆ ਕੋਈ ਸੱਚੀ ਬੜਾ ਔਖਾ ਚੱਲਣਾ ਸਿਰਫ ਉਹਨਾਂ ਲਈ ਔਖਾ ਜਿਹੜੇ ਪਰਿਵਾਰ ਦੇ ਅਡੰਬਰ 'ਚ ਬੜੇ ਹੁੰਦੇ ਆ ਨਾ ਬਹੁਤਾ ਜ਼ਿਆਦਾ ਉਹਨਾਂ ਨੂੰ ਫਿਰ ਜਿੰਨਾ ਉਹ ਨੇੜੇ ਹੁੰਦੇ ਉਹਨਾਂ ਦੁੱਖ ਲੱਗਦਾ ਜਿਹੜਾ ਬੰਦਾ ਇਹਨਾਂ ਰਿਸ਼ਤੇਦਾਰੀਆਂ ਜਦੋਂ ਪਰਾ ਰਵੇ ਨਾ ਉਹ ਕਹਿੰਦਾ ਕਿਤੇ ਜੋ ਕਹਿਣਾ ਕਹੋ ਮੇਰੇ ਸਾਹਮਣੇ ਕਰੇ ਜਾ ਕੇ ਮੈਨੂੰ ਕੀ ਫਰਕ ਹੈ ਜਦੋਂ ਮੈਂ ਆਪਣੇ ਕੰਨਾਂ ਨਾਲ ਸੁਣੀ ਮੈਨੂੰ ਚਿੰਤਾ ਕਰੀ ਹੈ ਕੱਲੀ ਸੁਣ ਵੀ ਲਵਾਂਗੇ ਚਿੰਤਾ ਫਿਰ ਵੀ ਕੋਈ ਨਹੀਂ ਕਹਿਣਾ ਪਿਆ ਤੇਰੀ ਜ਼ਬਾਨ ਤੇਰੀ ਸੋਚ ਤੇਰਾ ਕਰੀਏ ਮੈਂ ਬਦਲ ਹੋ ਹੀ ਸਕਦਾ ਮੈਂ ਜੋ ਹਾਂ ਮੇਰਾ ਪਰਮਾਤਮਾ ਕਰਦਾ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦੇ ਵੀ ਸਾਡੀ ਤੇ ਸ਼ਰੀਕੇ ਵਿੱਚ ਨੱਕ ਕੱਢੀ ਪਈ ਹੈ ਲੋਕ ਸਾਨੂੰ ਤਾਨੇ ਮਾਰਦੇ ਆ ਕਹਿੰਦੇ ਪਿਤਾ ਇਹਨਾਂ ਦਾ ਪਟਵਾਰੀ ਆ ਤੇ ਪੁੱਤ ਸਾਧ ਬਣਿਆ ਤਰ ਤਰ ਫਿਰਦਾ ਕੱਪੜੇ ਕਿਹੜੇ ਪਾਏ ਅੱਜ ਇੱਕ ਟੁਕੜਾ ਉੱਪਰ ਹੈ ਚਾਦਰਾ ਬੈਠੇ ਬਾਹਰ ਕਹਿੰਦੇ ਪੁੱਤ ਆਹ ਲਿਬਾਸ 'ਚ ਪਿੰਡ 'ਚ ਫੇਰੀ ਪਾਏਗਾ ਸਾਨੂੰ ਤੇ ਜਿਉਣ ਨੂੰ ਕਿਤੇ ਥਾਂ ਨਹੀਂ ਲੱਭਣੀ ਆਇਓ ਨ ਲਾਇਕ ਆਏ ਨ ਕਾਜਾ ਤਨ ਮੈਂ ਬੀਖ ਫਕੀਰੀ ਸਾਜਾ ਪਿਤਾ ਵੀ ਬੋਲ ਪਏ ਇਹ ਨਲਾਇਕ ਹੈ ਇਹਨੂੰ ਚੱਜ ਨਹੀਂ ਕੱਪੜੇ ਪਾਉਣ ਦਾ ਇਹ ਫਕੀਰ ਬਣਿਆ ਫਿਰਦਾ ਕੀ ਸਵਾਰੂ ਕਿਸੇ ਦਾ ਕਿਤੇ ਮਾਪਿਆਂ ਦਾ ਦਿਲ ਦੁਖਾਇਆ ਚੱਜ ਦੇ ਇਸ਼ਾਰਾ ਕੀਤਾ ਭਾਈ ਸਾਹਿਬ ਚੁੱਪ ਮਾੜਾ ਮੋਟਾ ਪਿੰਡ ਆ ਇਹਨੇ ਇੱਥੇ ਵੀ ਆਉਣਾ ਬੰਦ ਕਰ ਦਿਓ ਪਿਆਰ ਨਾਲ ਲੈ ਕੇ ਜਾਓ ਚਾਚਾ ਜੀ ਕਹਿੰਦੇ ਵੇਖੋ ਪੁੱਤਰ ਲੋਕ ਫਕੀਰ ਕਹਿ ਕੇ ਤਾਨੇ ਮਾਰਦੇ ਸਾਥੋਂ ਨਹੀਂ ਕਰੇ ਜਾਂਦੇ ਪਿਤਾ ਇੱਡੀ ਵੱਡੀ ਨੌਕਰੀ ਕਰਦੇ ਨੇ ਪਟਵਾਰੀ ਸਭ ਲੋਕ ਕਹਿੰਦੇ ਆ ਪਟਵਾਰੀ ਸਾਹਿਬ ਚਾਹੁੰਦੇ ਸੀ ਮੇਰਾ ਪੁੱਤ ਵੀ ਪਟਵਾਰੀ ਬਣੇ ਕਾਨੂੰ ਲੋਕ ਬਣੇ ਮੈਥੋਂ ਵੱਡਾ ਹੋ ਗਏ ਪਰ ਪੁੱਤ ਨੇ ਜਿਹੜਾ ਕੰਮ ਫੜਿਆ ਹੋਇਆ ਉਹ ਪਿਤਾ ਨੂੰ ਪਸੰਦ ਨਹੀਂ ਪਰ ਪਿਤਾ ਵਾਲਾ ਕੰਮ ਪੁੱਤ ਨੂੰ ਪਸੰਦ ਹੋਵੇ ਨਾ ਹੋਵੇ ਉਹਨਾਂ ਕਦੇ ਇੰਟਰਸਟ ਨਹੀਂ ਰੱਖਿਆ ਮੇਰਾ ਪਿਤਾ ਪਟਵਾਰੀ ਮੈਂ ਕੰਮ ਕਰਾਂਗਾ ਲੈਣ ਦੇਣੀ ਕੋਈ ਨਹੀਂ
चाचा जी हाथ जोड़ के कहते पुत रब का ही वास्ता दे पुत साडी इज्जत पत संभाल लै चलो बसो निज बांधव माही मानो बच मम्मा फेरो नाही। चाचा जी के कहने तो बाद जो शरीके च होर लोग सी वह भी आखण पुत्र घरे चल क्यों शरीके की बदनामी कराई है। फिर लोग कहते होंगे समाज का जोड़ा वो प्रेसराइज करता बंदी परमात्मा की परमात्मा की कितने पर बंदा कहता हूँ जो सारे कहते हैं फिर मन नहीं लेना चाहिए कहते मनेगा कि चंगा बनेगा गुरु साहब किसी की परवाह नहीं करते लोगों का की देना असी ने की सवाल लोगों घरे रहे लोग कहे घरे सुता पे रहने काम से जाने कहने के तमा लगी रही है छत की परवाही चलते हैं बाहर फिर लोग कहते फकीर है इसलिए जग की परवाह छड़ी हुई है। श्री नानकियानन पने है बो मम परवार बसो रहन दिन तने मिहे पत जे अपार। सतगुरां ने सारिआं नूं कट्ठिआं करके फिर पता की आखिआ चंद्र भान जी दे गूह ते बैठे आ कहिंदे चाचा जी पिता जी माता जी मेरा बहुत वड्डा परिवार है मैं अपने परिवार विच बहुत खुश हाँ इसलिए मैनूं तुहाडे परिवार की कोई लोड़ नहीं आखो सतनाम। मैं कहना पैरां चों जमीन निकल गई सारे की कहिंदे कह ही रहे परिवार तो भाव माता पिता होर ने कोई चाचा चाची जी होर ने कितने कोई योधे कहते पुत घरे चल साडी तेरे नाल पत है तेरे नाल इज्जत है तेरे नाल सम्मान है पर गुरु नानक साहब महाराज कहते चाचा जी मेरा परिवार बहुत वड्डा है मैं सदा अपने परिवार च रहना अपने परिवार तो दूर एक पल भी हुंदा नहीं। सो पए प्रेम पिता बर सुमत सो माता ताहे दुलार हैं करहित छांता। चाचा जी पुछदे पुत केड़ा परिवार है तेरा पिता नूं गुस्सा हुंदा है वी असाद हो गया मैनूं लगदा इहदी मत टकाणी की बोली जाऊंगा सतगुर की कहते कहते प्रेम मेरा पिता है मत मेरी माँ या खो सतनाम मत माता संतोख पिता बाणी दे वचन प्रेम की है प्रेम प्यो है पिता है अज भी जिन्ना जिन्ना रब नाल प्रेम कीता ना रब नूं प्यो मन्ने मत केड़ी है श्रेष्ठ मत शुद्ध मत मेरी माँ है माँ का हिरदा धी पुत लई सदा शुद्ध हुंदा है ते पिता हमेशा प्रेम करता है। चलो अलग गल दुनिया के बड़ी तरह के पिता होंगे आप उस पास नहीं जाना पर एक्चुअल च मापिया का जिक्र बंद करते हैं कहते मत मेरी माँ है प्रेम मेरा पिता है ते मैं मैनू खड़ाउण वाले बचपन च खड़ावे होंदे ना खड़ाउण वाले वो गुरु ग्रंथ साहब ने बाणी विच लिखिया दिवस रात कोए ताई दाया खेलै सगल जग कहिंदे आ ताई ते दाया ने ना जिहड़े दिन रात खेडदे आ इहनां खेड रहे आ सानू इह खिला रहे ने मैं अपने घर विच खुश हां ते मैं तुहाडे घर तों की लैणा समां समाप्त है बड़ियां डूंघियां रमजां उस यार सजण प्यारे सतगुर दीआं जिन्हों में मर्ज सानू भी उपदेश देने गुरमत का ऐसा उपदेश है जोड़ा जीवन में कमाया जीवन का आनंद बन जाता है जिन्होंने सुनिया आनंद आता हो जो जीवन धारिया जाए कि होगा पाछ कृपा करते रहे आने वाले दिनों की मर्ज का जोड़ा सफर जीवन का अगे चलता जाना है सरवण करके आनंद माणांगे। वाहेगुरु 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 वाहेगुरु।